4 ਤਰੀਕ ਨੂੰ ਸਵੇਰੇ 4:40 ਤੇ ਪਹਿਲਾ ਰਾਕਟ ਲਾਂਚਰ ਦਾ ਫਾਇਰ ਕੀਤਾ ਫੌਜ ਨੇ। ਸੰਤਾਂ ਨੂੰ ਆਖਰੀ ਟਾਈਮ ਤੁਸੀਂ ਕਿਸ ਦਿਨ 5 ਦੀ ਸ਼ਾਮ ਕਦੋਂ ਮਿਲਦੇ? 5 ਦੀ ਸ਼ਾਮ ਨੂੰ ਮੈਂ ਆਖਰੀ ਮਿਲਿਆ ਉਹਨਾਂ ਨੂੰ 5 ਜੂਨ ਸ਼ਾਮ। 5 ਜੂਨ ਘਰ ਆਏ ਸੀ ਉਹ, ਪੌੜੀਆਂ ਚੜ੍ਹ ਕੇ ਨਾ ਜਿਹੜੀ ਲਾਸਟ ਪੌੜੀ ਸੀ ਉੱਥੇ ਖੜੇ ਸੀ ਉਹ। ਮੇਰੇ ਘਰ ਸਲਾਹਕਾਰ ਉਹਨਾਂ ਦਾ ਕੋਈ ਵੀ ਨਹੀਂ ਸੀ, ਉਹਨਾਂ ਦਾ ਸਲਾਹਕਾਰ ਤਾਂ ਅਕਾਲਪੁਰਖ ਸੀ। ਅਤੇ ਮੈਨੂੰ ਜਗਜੀਤ ਸਿੰਘ ਚੌਹਾਨ ਕਹਿਣ ਲੱਗਾ, ਡਾਕਟਰ ਸਾਹਿਬ ਮੈਂ ਬਖਸ਼ੇ ਨਹੀਂ ਜਾ। ਅਤੇ ਮੈਨੂੰ ਮਜਬੂਰ ਕੀਤਾ ਗਿਆ ਵੀ ਮੈਂ ਗੁਰੂ ਨਾਨਕ ਨਿਵਾਸ ਛੱਡ ਕੇ ਅਕਾਲ ਤਖ਼ਤ 'ਤੇ ਜਾਵਾਂ। ਤਾਂ ਮੈਂ ਉਹਦਾ ਕਾਇਲ ਹੀ ਹੋ ਗਿਆ ਸੀ ਵੀ ਇੰਨਾ ਇੰਟੈਲੀਜੈਂਟ ਮੁੰਡਾ ਜਿਹੜਾ ਇਹ ਇਸ ਫੈਡਰੇਸ਼ਨ 'ਚ ਕੰਮ ਕਰ ਰਿਹਾ, ਤਾਂ ਮੈਨੂੰ ਜ਼ਰੂਰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਵੈਸੇ ਅਜੇ ਵੀ ਉਹਨਾਂ ਦਾ ਹੀ ਸਿੱਕਾ ਚੱਲ ਰਿਹਾ ਸਿੱਖਾਂ ਦੇ ਵਿੱਚ, ਕਿ ਜਿੰਨਾ ਮਰਜ਼ੀ ਕਰੀ ਜਾਣ, ਉਹਨਾਂ ਦੀ ਫੋਟੋ ਤੋਂ ਡਰੀ ਜਾਂਦੀ ਸਰਕਾਰ। ਪਰ ਉਹ ਦੂਜੀਆਂ ਬੀਪੀਆਂ ਨੇ ਜਿਹੜੀਆਂ ਉਹ ਨਿਕਲ ਗਈਆਂ ਉੱਥੋਂ, ਇਹਨਾਂ ਨੇ ਕਿਹਾ ਵੀ ਅਸੀਂ ਤਾਂ ਲੜ ਕੇ ਸ਼ਹੀਦ ਹੋਣਾ। ਜਰਨੈਲ ਸਾਹਿਬ ਨੇ ਵੀ ਮੈਨੂੰ ਬਾਹੋਂ ਫੜ ਲਿਆ, ਕਹਿਣ ਲੱਗਾ ਆਓ ਡਾਕਟਰ ਸਾਹਿਬ ਤੁਹਾਨੂੰ ਲੜਾਈ ਵਿਖਾਈਏ, ਜੇ ਤੁਹਾਨੂੰ 2000 ਵੀ ਫੌਜ ਆ ਜਾਏ ਤਾਂ ਮੈਂ ਇਕੱਲਾ ਹੀ ਰੋਕ ਸਕਦਾ। ਅਤੇ ਬੈਸਟ ਪਲੇਸ ਟੂ ਡਾਈ ਇਜ਼ ਦੀ ਹਾਈਐਸਟ ਪਲੇਸ ਆਫ ਯੂਰ ਰਿਲੀਜਨ। ਮਾਂ 'ਚ ਇਕਦਮ ਪਾਸ ਹੋ ਗਈ ਗੱਲ ਵੀ ਇਹ ਤਾਂ ਸ਼ਹੀਦੀ ਦੇਣ ਵਾਸਤੇ ਤਿਆਰ ਨੇ। ਲੇਕਿਨ ਮੈਂ ਜੋ ਆਪਣੇ ਬਾਰੇ ਸੋਚਦਾ ਤਾਂ ਮੈਨੂੰ ਮੈਂ ਤਿਆਰ ਨਹੀਂ ਸੀ ਸ਼ਹਾਦਤ ਵਾਸਤੇ। ਭਾਈ ਅਮਰੀਕ ਸਿੰਘ ਨੇ ਅਰਦਾਸ ਵੀ ਕੀਤੀ ਅਕਾਲ ਤਖ਼ਤ 'ਤੇ ਵੀ ਜੇ ਅਕਾਲ ਤਖ਼ਤ 'ਤੇ ਅਟੈਕ ਹੁੰਦਾ ਤਾਂ ਅਸੀਂ ਸ਼ਹੀਦੀ ਪਾਵਾਂਗੇ। ਸੰਤ ਜਰਨੈਲ ਸਿੰਘ ਦਾ ਤਾਂ ਕਲੀਅਰ ਹੀ ਸੀ, ਉਹ ਤਾਂ ਕਹਿੰਦੇ ਸ਼ਹੀਦੀ ਪਾਉਣੀ। ਜੰਗਾਂ ਹੁੰਦੀਆਂ ਨੇ ਇਹਨਾਂ ਦੇ ਵਿੱਚ ਕੋਈ ਬੜੀ ਮਿਸਟੀਰੀਅਸ, ਕੋਈ ਇਨਵਿਜ਼ੀਬਲ ਫੋਰਸਿਸ ਹੁੰਦੀਆਂ ਨੇ ਜਿਹੜੀਆਂ ਕੰਮ ਕਰਦੀਆਂ। ਪੰਜਾਬ ਟਾਕਸ, ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਨੇ ਡਾਕਟਰ ਭਗਵਾਨ ਸਿੰਘ ਜੀ, ਜਿਨ੍ਹਾਂ ਨੇ ਲੰਮਾ ਸਮਾਂ ਸਿੱਖ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ। ਉਹ ਪੰਜਾਬ ਯੂਨੀਵਰਸਿਟੀ ਤੋਂ PhD ਕਰ ਰਹੇ ਸੀ ਜਦੋਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਜੁੜੇ। ਭਾਈ ਅਮਰੀਕ ਸਿੰਘ ਅਤੇ ਹਰਿਮੰਦਰ ਸਿੰਘ ਸੰਧੂ ਹੋਰਾਂ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੱਚ ਆਪਣਾ ਰੋਲ ਨਿਭਾਇਆ। ਔਰ ਫਿਰ 84 ਦੇ ਆਉਂਦੇ ਆਉਂਦੇ ਉਹ ਅੰਮ੍ਰਿਤਸਰ ਸ਼ਿਫਟ ਹੋ ਜਾਂਦੇ ਨੇ, ਸੰਤਾਂ ਦੇ ਨਾਲ ਨੇੜਤਾ ਰੱਖਦੇ ਨੇ। ਔਰ ਫਿਰ 84 ਜੋ ਘੱਲੂਘਾਰਾ ਵਾਪਰਿਆ, ਉਹਨਾਂ ਦਿਨਾਂ ਦੇ ਅੰਦਰ ਅਕਾਲ ਤਖ਼ਤ ਦੇ ਨਾਲ ਨਿਸ਼ਾਨ ਸਾਹਿਬ ਵਾਲੀ ਜਗ੍ਹਾ ਦੇ ਨਾਲ ਉਹਨਾਂ ਦਾ ਮੋਰਚਾ ਬਣਿਆ। ਔਰ 6 ਜੂਨ ਤੱਕ ਉਹ ਉੱਥੇ ਹੀ ਸੰਤਾਂ ਦੇ ਇੱਕ ਤਰ੍ਹਾਂ ਅਕਾਲ ਤਖ਼ਤ ਦੇ ਨਾਲ ਹੀ ਉਹਨਾਂ ਦੇ ਮੋਰਚੇ ਦੇ ਵਿੱਚ ਰਹੇ। ਔਰ 7 ਜੂਨ ਨੂੰ ਉਹ ਜਿਹੜੇ ਨੇ ਉੱਥੋਂ ਨਿਕਲਦੇ ਨੇ। ਤਾਂ ਪੂਰੀ ਮੂਵਮੈਂਟ 84 ਤੋਂ ਚਾਹੇ ਪਹਿਲਾਂ ਦੀ ਹੈ ਜਾਂ 84 ਤੋਂ ਬਾਅਦ ਦੀ ਹੈ, ਉਹਨਾਂ ਦਾ ਇੱਕ ਬਹੁਤ ਵੱਡਾ ਰੋਲ ਹੈ। ਔਰ ਉਹਨਾਂ ਨੇ ਆਪਣੇ ਉਸ ਮੂਵਮੈਂਟ ਨੂੰ ਹੱਡੀ ਹੰਢਾਇਆ ਹੈ, ਅੱਖੀ ਦੇਖਿਆ ਹੈ। ਉਹਨਾਂ ਦੇ ਬਹੁਤ ਹੀ ਵੈਲਿਊਬਲ ਐਕਸਪੀਰੀਅੰਸ ਜਿਹੜੇ ਹੋਏ ਔਰ ਉਹਨਾਂ ਦੀਆਂ ਜਿਹੜੀਆਂ ਇਨਸਾਈਟਸ, ਉਹਨਾਂ ਦੀ ਕਿਤਾਬ ਆਈ ਹੈ ਸਾਕਾ ਨੀਲਾ ਤਾਰਾ, ਖਾਲਸਾ ਰੀਤ ਅਤੇ ਵਿਪਰਣ ਕੀ ਰੀਤ ਦਾ ਮਹਾਂਯੁੱਧ। ਇਹ ਪਹਿਲਾ ਭਾਗ ਹੈ ਕਿਤਾਬ ਦਾ ਜੋ ਓਪਰੇਸ਼ਨ ਬਲਿਊ ਸਟਾਰ 'ਤੇ ਜਾ ਕੇ ਖਤਮ ਹੁੰਦਾ ਹੈ। ਅੱਜ ਉਹ ਸਾਡੇ ਨਾਲ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਪਹਿਲਾਂ ਤਾਂ ਮੇਰਾ ਇਹੀ ਸਵਾਲ ਹੈ ਕਿ ਤੁਹਾਨੂੰ ਸੰਤ ਵੀ ਡਾਕਟਰ ਸਾਹਿਬ ਵੀ ਬੁਲਾਉਂਦੇ ਸੀ ਮੈਨੂੰ ਕਿਤਾਬ 'ਚ ਮੈਂ ਪੜ੍ਹਿਆ। ਭਾਈ ਅਮਰੀਕ ਸਿੰਘ ਤਾਂ ਮੈਨੂੰ ਇੰਟਰੋਡਿਊਸ ਕਰਾਉਂਦੇ ਹੁੰਦੇ ਸੀ ਜਦੋਂ ਕਿਸੇ ਨੂੰ ਇੰਟਰੋਡਿਊਸ ਕਰਾਉਣਾ, ਉਹ ਕਹਿੰਦੇ ਹੁੰਦੇ ਸੀ ਸਾਡੇ ਵੱਡੇ ਭਾਈ ਸਾਹਿਬ ਨੇ। ਡਾਕਟਰ ਸਾਹਿਬ ਤਾਂ ਕਹਿੰਦੇ ਹੀ ਸੀ, ਡਾਕਟਰ ਸਾਹਿਬ ਤਾਂ ਮੈਨੂੰ ਭਾਈ ਅਮਰੀਕ ਸਿੰਘ ਵੀ ਕਹਿਣ ਲੱਗਾ ਜਦੋਂ ਉਹਨੂੰ ਪਤਾ ਲੱਗਾ ਨਾ ਵੀ PhD ਕਰਦੇ ਨੇ, ਅਤੇ ਉਹ ਮੈਨੂੰ ਕਹਿਣ ਲੱਗਾ ਜੀ ਛੱਡੋ ਪਰੇ PhD ਕੀ ਕਰਨੀ, ਤੁਹਾਨੂੰ ਸਾਰੀ ਫੈਡਰੇਸ਼ਨ ਡਾਕਟਰ ਸਾਹਿਬ ਕਹੀ ਜਾਂਦੀ, ਅਤੇ ਡਾਕਟਰ ਹੀ ਤੁਸੀਂ ਖੋਣਾ ਹੈ। ਅੱਛਾ, ਤੁਸੀਂ PhD ਰਹਿਣ ਦਿਓ। ਮੈਂ ਕਿਹਾ ਮੈਂ ਆ ਹੀ ਤੁਹਾਡੇ ਕੋਲ ਗਿਆ ਇਸੇ ਕਰਕੇ। ਅਤੇ ਸੰਤ ਜਰਨੈਲ ਸਿੰਘ ਹੋਰਾਂ ਨਾਲ ਮੈਂ ਇਹ ਨਹੀਂ ਕਹਿ ਸਕਦਾ ਵੀ ਸੰਤ ਜਰਨੈਲ ਸਿੰਘ ਨਾਲ ਕੋਈ ਮੇਰੀ 1-to-1 ਕਦੇ ਉਹਨਾਂ ਦੇ ਨਾਲ ਗੱਲ ਹੋਈ ਹੋਵੇ, ਜਾਂ ਜਿਸ ਤਰ੍ਹਾਂ ਆਮ ਲੋਕ ਕਹਿੰਦੇ ਨੇ ਮੈਂ ਉਹਨਾਂ ਨਾਲ ਸਲਾਹਕਾਰ ਸੀ,
ਮੈਂ ਉਹਨਾਂ ਦੇ ਬੜੇ ਨੇੜੇ ਸੀ, ਕੋਈ ਇਸ ਤਰ੍ਹਾਂ ਦੀ ਮੇਰੀ ਗੱਲ ਹੈ ਨਹੀਂ ਸੀ। ਸਲਾਹਕਾਰ ਜਿਹੜੇ ਸੀਗੇ ਉਹਨਾਂ ਦੇ, ਮੇਰੇ ਖਿਆਲ ਸਲਾਹਕਾਰ ਉਹਨਾਂ ਦਾ ਕੋਈ ਵੀ ਨਹੀਂ ਸੀ, ਉਹਨਾਂ ਦਾ ਸਲਾਹਕਾਰ ਤਾਂ ਅਕਾਲ ਪੁਰਖ ਸੀ। ਅੱਛਾ, ਉਹ ਦਮਦਮੀ ਟਕਸਾਲ ਦੇ ਉਹ ਮੁਖੀ ਸਨ, ਅਤੇ ਦਮਦਮੀ ਟਕਸਾਲ ਦਾ ਜਿਹੜਾ ਕਿਰਦਾਰ ਹੈ ਉਹ ਹੀ ਉਹਨਾਂ ਦਾ ਮਤਲਬ ਸਲਾਹਕਾਰ ਸੀ। ਉਸੇ ਸਲਾਹ ਦੇ ਨਾਲ ਹੀ ਉਹ ਚੱਲਦੇ ਸਨ, ਗੱਲ ਉਹ ਸਾਰਿਆਂ ਦੀ ਸੁਣ ਲੈਂਦੇ ਸਨ। ਮੇਰੇ ਨਾਲ ਤਾਂ ਇੱਕ ਦੋ ਵਾਰ ਉਹਨਾਂ ਨੇ ਬਸ ਆਹੀ ਕਿਹਾ ਵੀ ਮੈਂ ਗੁਰੂ ਨਾਨਕ ਨੂੰ ਵਾਸਤੇ ਤੋਂ ਮੈਂ ਜਾਣਾ ਨਹੀਂ ਸੀ ਚਾਹੁੰਦਾ ਅਕਾਲ ਤਖ਼ਤ 'ਤੇ, ਕਿਉਂਕਿ ਉਦੋਂ ਇਹ ਚਰਚਾ ਬਹੁਤ ਸੀ ਵੀ ਸੰਤਾਂ ਨੂੰ ਅਕਾਲ ਤਖ਼ਤ ਨਹੀਂ ਜਾਣਾ ਚਾਹੀਦਾ, ਅਤੇ ਮੈਨੂੰ ਮਜਬੂਰ ਕੀਤਾ ਗਿਆ ਵੀ ਮੈਂ ਗੁਰੂ ਨਾਨਕ ਨੂੰ ਵਾਸਤੇ ਛੱਡ ਕੇ ਅਤੇ ਅਕਾਲ ਤਖ਼ਤ 'ਤੇ ਜਾਵਾਂ। ਅਤੇ ਉਹਦੇ ਵਿੱਚ ਉਹਨਾਂ ਨੇ ਇੱਕ ਖਾੜਕੂ ਜਥੇਬੰਦੀ ਦਾ ਵੀ ਜ਼ਿਕਰ ਕੀਤਾ ਵੀ ਉਹਨਾਂ ਰਾਜ ਦੇ ਚੱਤ ਹੈ। ਅਤੇ ਉਸ ਤੋਂ ਬਾਅਦ ਮੈਨੂੰ ਨਾ ਜਗਜੀਤ ਸਿੰਘ ਚੌਹਾਨ ਹੈ ਜਿਹੜਾ, ਉਹ ਜਦੋਂ ਇੰਗਲੈਂਡ ਤੋਂ ਵਾਪਸ ਆਇਆ ਅਤੇ ਇੱਥੇ ਮੈਨੂੰ ਮਿਲਿਆ 15 ਸੈਕਟਰ ਜਗਜੀਤ ਸਿੰਘ ਚੌਹਾਨ, ਅਤੇ ਉਹ ਮੈਨੂੰ ਕਹਿਣ ਲੱਗਾ ਐਵੇਂ ਗੱਲਾਂ ਚੱਲਦੀਆਂ ਚੱਲਦੀਆਂ 'ਚ ਅਨੰਦਪੁਰੀ ਉੱਥੇ ਰਹਿੰਦਾ ਹੁੰਦਾ ਸੀ ਗਿੱਲ, ਉਹਦੇ ਘਰ ਅਸੀਂ ਬੈਠੇ ਸੀ 15 ਸੈਕਟਰ, ਅਤੇ ਮੈਨੂੰ ਜਗਜੀਤ ਸਿੰਘ ਚੌਹਾਨ ਕਹਿਣ ਲੱਗਾ ਡਾਕਟਰ ਸਾਹਿਬ ਮੈਂ ਬਖਸ਼ੇ ਨਹੀਂ ਜਾਣਾ। ਮੈਂ ਕਿਹਾ ਕਿਉਂ, ਕੀ ਗੱਲ ਹੈ? ਕਹਿਣ ਲੱਗਾ ਜਦੋਂ ਸੰਤਾਂ ਨੂੰ ਉੱਥੋਂ ਗੁਰੂ ਨਾਨਕ ਨਿਵਾਸ 'ਚੋਂ ਅਕਾਲ ਤਖ਼ਤ 'ਤੇ ਭੇਜਿਆ ਹੈ ਬੱਬਰ ਖਾਲਸਾ ਨੇ, ਉਦੋਂ ਜਿੰਨਾ ਜਿੰਨੇ ਕੁ ਹਥਿਆਰ ਸੰਤਾਂ ਕੋਲ ਸਨ ਉਨੇ ਕੁ ਹਥਿਆਰ ਬੱਬਰ ਖਾਲਸਾ ਕੋਲ ਸਨ, ਬਰਾਬਰ ਬਰਾਬਰ ਸਨ। ਅਤੇ ਜਦੋਂ ਮੈਂ ਹਥਿਆਰ ਜ਼ਿਆਦਾ ਭੇਜ ਦਿੱਤੇ ਬੱਬਰ ਖਾਲਸਾ ਨੂੰ, ਫਿਰ ਇਹਨਾਂ ਦੀ ਚੜ੍ਹਤ ਹੋ ਗਈ, ਇਹਨਾਂ ਨੇ ਇਹ ਡੋਮੀਨੇਟ ਕਰ ਗਏ ਹਥਿਆਰਾਂ ਦੇ ਮਤਲਬ ਹਿਸਾਬ ਨਾਲ। ਜਦੋਂ ਹਥਿਆਰਾਂ ਦੇ ਹਿਸਾਬ ਨਾਲ ਇਹ ਡੋਮੀਨੇਟ ਕਰ ਗਏ ਅਤੇ ਸੰਤ ਬੜੇ ਦੂਰ ਅੰਦੇਸ਼ ਸਨ, ਉਹਨਾਂ ਨੇ ਕਿਹਾ ਵੀ ਸਾਡੀ ਆਪਸ ਦੇ ਵਿੱਚ ਫੁੱਟ ਪੈ ਜਾਊਗਾ, ਆਪਸ 'ਚ ਲੜਾਈ ਹੋਊਗੀ, ਇਸ ਵਾਸਤੇ ਇੱਥੋਂ ਛੱਡ ਕੇ ਜਾਣਾ ਠੀਕ ਹੈ। ਇੱਕ ਰਾਤ ਤਾਂ ਉਹ ਕਹਿੰਦੇ ਨੇ ਵੀ ਪਰਿਕਰਮਾ ਜੀ ਰਹਿ, ਜਦੋਂ ਇਹਨਾਂ ਦਾ ਝਗੜਾ ਵੱਧਦਾ ਦਿਸਿਆ ਉਹਨਾਂ ਨੂੰ, ਵੀ ਪਰਿਕਰਮਾ ਤੋਂ ਬਾਅਦ ਫਿਰ ਮੇਰਾ ਘਰ ਗੁਰਚਰਨ ਸਿੰਘ ਟੋੜੇ ਦੇ ਨਾਲ ਸਲਾਹ ਕਰਕੇ ਇਹ ਅਕਾਲ ਤਖ਼ਤ 'ਤੇ ਜਾ ਕੇ ਇਹਨਾਂ ਡੇਰਾ ਲਾ ਲਿਆ। ਇਸ ਤਰ੍ਹਾਂ ਦੀ ਗੱਲ ਹੋਈ ਹੈ। ਉਦੋਂ ਮੈਨੂੰ ਜਗਜੀਤ ਸਿੰਘ ਚੌਹਾਨ ਨੇ ਇਹ ਗੱਲ ਦੱਸੀ। ਮੈਂ ਤੁਹਾਨੂੰ ਇਸ ਤੋਂ ਥੋੜ੍ਹਾ ਪਹਿਲਾਂ ਲੈ ਕੇ ਆਉਣਾ ਚਾਹੁੰਦਾ। ਇਸ ਕਿਤਾਬ ਦੇ ਅੰਦਰ ਇੱਕ ਬਹੁਤ ਤੁਸੀਂ ਇਨਕਸ਼ਾਫ ਕੀਤਾ ਵੀ ਜਿਹੜਾ ਦਲ ਖਾਲਸਾ ਦੀ ਫਾਰਮੇਸ਼ਨ ਹੈ, ਜਿਹਦੇ ਬਾਰੇ ਇੱਕ ਭਰਮ ਕਹਿ ਲਓ ਜਾਂ ਝੂਠ ਫੈਲਾਇਆ ਗਿਆ ਕਿ ਜਿਹੜਾ ਅਰੋਮਾ ਹੋਟਲ 'ਚ ਪ੍ਰੈਸ ਕਾਨਫਰੰਸ ਹੋਈ, ਸ਼ਾਇਦ ਕੁਲਦੀਪ ਨਈਅਰ ਨੇ ਉਹਨੂੰ ਜ਼ਿਆਦਾ ਤੂਲ ਦਿੱਤੀ ਉਸ ਗੱਲ ਨੂੰ, ਔਰ ਉਹ ਇੱਕ ਤਰ੍ਹਾਂ ਇਸ ਬਣ ਗਿਆ ਵੀ ਗਿਆਨੀ ਜੈਲ ਸਿੰਘ ਦਾ ਵਿੱਚ ਰੋਲ ਸੀ ਉਹ ਸੀ। ਪਰ ਤੁਸੀਂ ਉਹਦੇ ਪ੍ਰਤੱਖ ਗਵਾਹ ਹੋ ਇਸ ਕਿਤਾਬ ਦੇ ਵਿੱਚ ਤਾਂ ਮੈਂ ਦੇਖਿਆ, ਤੇ ਤੁਸੀਂ ਤੁਸੀਂ ਉਹਦੇ ਬਾਰੇ ਥੋੜਾ ਕਲੀਅਰ ਕਰੋ। ਦੇਖੋ, ਦਲ ਖਾਲਸਾ ਜਿੱਦਣ ਬਣਿਆ ਉਦੋਂ ਮੈਂ ਉੱਥੇ ਸੀ, 35 ਸੈਕਟਰ ਦੇ ਗੁਰਦੁਆਰੇ ਬਣਾਇਆ ਸੀ ਉਹਨਾਂ ਨੇ, ਬਾਹਰ ਟੈਂਟ ਲੱਗਿਆ ਹੋਇਆ ਸੀ। ਅਤੇ ਇੱਥੇ ਇੱਕ ਰਿਸਰਚ ਫੈਲੋ ਮੇਰੇ ਨਾਲ ਹੁੰਦਾ ਸੀ, ਹਰਪਾਲ ਸਿੰਘ ਪੰਨੂ, ਅੱਜ ਕੱਲ੍ਹ ਉਹ ਪੰਜਾਬੀ ਯੂਨੀਵਰਸਿਟੀ 'ਚ ਜਿਹੜੇ ਪ੍ਰੋਫੈਸਰ ਨੇ, ਉਹ ਰਿਸਰਚ ਫੈਲੋ ਹੁੰਦਾ ਸੀ ਮੇਰੇ ਨਾਲ। ਉਹਦੀ ਦਲ ਖਾਲਸਾ ਦੇ ਜਿਹੜੇ ਬੰਦੇ ਸੀ, ਹਰਸਿਮਰਨ ਹੋ ਰਹੀ, ਇਹਨਾਂ ਦੇ ਨਾਲ ਉਹਦਾ ਤਾਲਮੇਲ ਸੀਗਾ, ਮੇਰਾ ਅਜੇ ਤਾਲਮੇਲ ਇਹਨਾਂ ਨਾਲ ਉਦੋਂ ਨਹੀਂ ਸੀ ਹੋਇਆ। ਅਤੇ ਜਦੋਂ 35 ਸੈਕਟਰ ਜਿੱਦਣ ਦਲ ਖਾਲਸਾ ਬਣਨਾ ਹੈ ਨਾ, ਉਦਣ ਹਰਪਾਲ ਸਿੰਘ ਪੰਨੂ ਮੈਨੂੰ ਕਹਿ ਕੇ ਗਿਆ, ਉਹਨੇ ਬਾਹਰ ਜਾਣਾ ਸੀ, ਮੈਨੂੰ ਕਹਿਣ ਲੱਗਾ ਡਾਕਟਰ ਸਾਹਿਬ ਉਹਨਾਂ ਨੇ ਮੈਨੂੰ ਬੁਲਾਇਆ ਅਤੇ ਮੇਰੇ ਤੋਂ ਜਾ ਨਹੀਂ ਹੋਣਾ, ਤੁਸੀਂ ਚਲੇ ਜਾਇਓ ਉਹਦੇ 'ਚ। ਮੈਂ ਕਿਹਾ ਚੱਲ ਮੈਂ ਚਲਾ ਜਾਂਗਾ। ਉਹ ਮੈਂ ਫਿਰ ਉੱਥੇ ਗਿਆ ਜਿੱਥੇ ਇਹਨਾਂ ਨੇ ਤੰਬੂ ਲਾਇਆ, ਦਲ ਖਾਲਸਾ ਦੀ ਜਿੱਥੇ ਸਥਾਪਨਾ ਕੀਤੀ ਇਹਨਾਂ ਨੇ, ਠੀਕ ਹੈ। ਉੱਥੇ ਕਾਫੀ ਬੰਦੇ ਆਏ, ਹਰ ਗੁਰਨਾਥ ਸਿੰਘ ਨੂੰ ਮੈਂ ਜਾਣਦਾ, ਹਰਸਿਮਰਨ ਨੂੰ, ਗਜਿੰਦਰ ਨੂੰ, ਠੇਕੇਦਾਰ ਜਸਵੰਤ ਸਿੰਘ ਨੂੰ, ਮਨਮੋਹਨ ਬਜਾਜ ਨੂੰ, ਇਹ ਸਾਰੇ ਉੱਥੇ ਸੀਗੇ। 150 ਬੰਦੇ ਦਾ ਇਕੱਠ ਹੋਣਾ ਤੰਬੂ ਦੇ ਅੰਦਰ, ਬਾਹਰ ਪਹਿਰਾ ਲੱਗਿਆ ਹੋਇਆ ਸੀ ਅਤੇ ਅੰਦਰ ਬੜੇ ਮਤਲਬ ਧੂੰਆਂਧਾਰ ਭਾਸ਼ਣ ਹੋਏ। ਉਦੋਂ 78 ਵਾਲਾ ਜਿਹੜਾ ਨਿਰੰਕਾਰੀ ਕਾਂਡ ਹੈ ਉਹ ਹੋ ਕੇ ਹਟਿਆ ਸੀ, ਅਤੇ ਉਹਦਾ ਬੜਾ ਜੋਸ਼ ਸੀ ਸਿੰਘਾਂ ਦੇ ਵਿੱਚ ਵੀ ਇਹ ਅਸੀਂ ਬਦਲਾ ਲੈਣਾ। ਉਸ ਬਦਲਾ ਲੈਣ ਦੀ ਭਾਵਨਾ ਦੇ ਵਿੱਚੋਂ ਦਲ ਖਾਲਸਾ ਨਿਕਲਿਆ 78 ਵਾਲੇ ਨਿਰੰਕਾਰੀ ਕਾਂਡ ਦੇ ਵਿੱਚੋਂ। ਉਹਦੇ ਵਿੱਚ ਫਿਰ ਇਹਨਾਂ ਨੇ ਇੱਕ 5-ਮੈਂਬਰੀ ਕਮੇਟੀ ਬਣਾਈ, ਜਿਹਨਾਂ ਨੇ ਪੰਚ ਦਾ ਨਾਂ ਦਿੱਤਾ। ਹਰ ਇੱਕ ਮੈਂਬਰ ਜਿਹੜਾ ਉਹ ਪੰਚ ਸੀ, ਅਤੇ 5 ਮੈਂਬਰ ਸਨ ਉਹਦੇ। 5 ਮੈਂਬਰਾਂ ਦੇ ਵਿੱਚ ਇੱਕ ਗਜਿੰਦਰ ਸੀ, ਇੱਕ ਹਰਸਿਮਰਨ ਸੀ, ਇੱਕ ਜਸਵੰਤ ਠੇਕੇਦਾਰ ਸੀ, ਅਤੇ 2 ਹੋਰ ਸੀ, ਇੱਕ ਮੇਰਾ ਖਿਆਲ ਰਜਿੰਦਰ ਦਲਗੀਰ ਵੀ ਉਹਦੇ ਵਿੱਚ ਸੀ, ਪੰਚਾਂ ਦੇ ਵਿੱਚ ਇੱਕ ਹੋਰ ਸੀ। ਇਹ 5 ਮੈਂਬਰ ਇਹਨਾਂ ਨੇ ਪੰਚ ਬਣਾ ਕੇ ਦਲ ਖਾਲਸਾ ਦਾ ਨਾਂ ਰੱਖ ਲਿਆ।
ਠੀਕ ਹੈ। ਇਹ ਉਦੋਂ ਦੀ ਗੱਲ ਹੈ ਜਦੋਂ ਦਲ ਖਾਲਸਾ ਦੇ ਨਾਂ ਰੱਖਿਆ, ਉਸ ਤੋਂ ਬਾਅਦ ਫਿਰ ਮੇਰੇ ਇਹਨਾਂ ਦੇ ਨਾਲ ਲਿੰਕ ਵੱਧ ਗਏ। ਇੱਕ ਇਹਦੇ ਕਿਤਾਬ ਦੇ ਅੰਦਰ ਤੁਸੀਂ ਜਿਹੜਾ ਜ਼ਿਕਰ ਕੀਤਾ ਕਿ ਜਿਹੜਾ ਉਹ ਅਰੋਮਾ ਹੋਟਲ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਹੋਈ ਉਹਦਾ ਜਿਹੜਾ ਬਿੱਲ ਸੀ ਉਹ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਅਦਾ ਕੀਤਾ, ਪਰ ਇਹ ਝੂਠ ਇਹ ਫੈਲਾਇਆ ਗਿਆ ਕਿ ਉਹ ਬਿੱਲ ਗਿਆਨੀ ਜੈਲ ਸਿੰਘ ਨੇ ਦਿੱਤਾ, ਉਹਦੇ ਬਾਰੇ ਤੁਹਾਡਾ ਦੇਖੋ ਮਤਲਬ ਜਿਹੜਾ ਐਕਸਪੀਰੀਅੰਸ? ਦਲ ਖਾਲਸੇ ਦੇ ਜਿਹੜੇ ਬੰਦਿਆਂ ਦਾ ਕਿਰਦਾਰ ਹੈ ਨਾ, ਜਿਹੜਾ ਹਰਸਿਮਰਨ ਸਿੰਘ ਇਹਨਾਂ ਦਾ ਪੰਚ ਸੀ ਜਿਹਨਾਂ ਜਿਹੜਾ ਅਜੇ ਤੱਕ ਕੋਈ ਕੰਮ ਕਰ ਰਿਹਾ ਵਿਚਾਰਾ ਬਹੁਤ, ਉਹ ਜਿੱਥੇ ਅਰੋਮਾ ਹੋਟਲ ਆ ਅੱਜ ਕੱਲ੍ਹ, ਇੱਥੇ ਉਦੋਂ ਅਰੋਮਾ ਹੋਟਲ ਨਹੀਂ ਸੀ ਬਣਿਆ, ਖਾਲੀ ਹੁੰਦਾ ਸੀ 22 ਸੈਕਟਰ। ਅੱਛਾ ਜੀ। ਇੱਥੇ ਉਹ ਚਾਹ ਦੀ ਰੇਹੜੀ ਲਾਉਂਦਾ ਹੁੰਦਾ ਸੀ ਹਰਸਿਮਰਨ ਸਿੰਘ। ਅੱਛਾ ਜੀ। ਚਾਹ ਦੀ ਰੇਹੜੀ ਲਾਉਣ ਵਾਲਾ ਬੰਦਾ ਕਿੰਨਾ ਕੁ ਬੇਈਮਾਨ ਹੋ ਸਕਦਾ ਅਤੇ ਕਿੰਨਾ ਕੁ ਚਲਾਕ ਹੋ ਸਕਦਾ? ਹਰਸਿਮ ਜਿਹੜਾ ਗਜਿੰਦਰ ਸਿੰਘ ਹੈ ਉਹਦਾ ਇੱਕ ਬੂਥ ਸੀ ਇੱਥੇ 23 ਸੈਕਟਰ 'ਚ, ਛੋਟੀ ਜਿਹੀ ਦੁਕਾਨ ਸੀ। ਅੱਛਾ ਜੀ। ਉਹਦੇ ਵੀ ਵਿਚਾਰੇ ਜਿਹੜੇ ਹੁਣ ਉਹ ਫਿਰ ਹਾਈਜੈਕ ਜਿਹੜੇ ਹਾਈਜੈਕ ਕਰਕੇ ਜਿਹੜੇ ਲੈ ਗਏ ਪਾਕਿਸਤਾਨ ਬੈਠਾ ਜਿਹੜਾ। ਠੀਕ ਹੈ ਜੀ। ਹੁਣ ਜੇ ਇਹੋ ਜਿਹੇ ਇਮਾਨਦਾਰ ਬੰਦੇ ਨੇ ਜਿਹੜੇ ਮਤਲਬ ਸਟੇਟ ਫਾਰਵਰਡ ਬੰਦੇ ਨੇ, ਗਰੀਬੀ ਦੇ ਉੱਤੇ ਉੱਠ ਕੇ ਜਿਹਨਾਂ ਦੇ ਪੰਥਕ ਜਜ਼ਬਾ ਹੈ, ਜੇ ਉਹਨਾਂ ਲੋਕਾਂ ਨੂੰ ਹੁਣ ਕੁਲਦੀਪ ਨਈਅਰ ਹੋਣੀ, ਆਰੀਆ ਸਮਾਜੀ ਨੇ ਪੱਕੇ, ਐਂਟੀ ਸਿੱਖ ਨੇ, ਐਂਟੀ ਪੰਜਾਬ ਨੇ, ਉਹਨਾਂ ਦਾ ਤੁਸੀਂ ਕੀ ਉਹਨਾਂ ਦੀ ਗੱਲਾਂ 'ਤੇ ਯਕੀਨ ਕਰੋਗੇ? ਉਹਨਾਂ ਨੇ ਆਪਦੇ ਨਾਲ ਖੁਸ਼ਵੰਤ ਸਿੰਘ ਨੂੰ ਲਾ ਲਿਆ। ਉਹ ਖੁਸ਼ਵੰਤ ਸਿੰਘ ਨਾਲ ਸੂਡੋ ਸਿੱਖ ਸੀ, ਦਾੜੀ ਕਾਲੀ ਕਰਦਾ ਰਿਹਾ ਉਹ ਅਖੀਰ ਤੱਕ। ਉਹਨੂੰ ਉਦੋਂ ਪਤਾ ਲੱਗਿਆ ਜਦੋਂ ਹਿੰਦੂਆਂ ਨੇ 1984 ਦੇ ਵਿੱਚ ਮਾਰਨਾ ਸ਼ੁਰੂ ਕੀਤਾ ਅਤੇ ਉਹ ਲੋਕ ਉਹਨੇ ਜਾਨ ਬਚਾਈ। ਉਦੋਂ ਉਹਨੇ ਪਹਿਲੀ ਵਾਰ ਕਿਹਾ ਵੀ ਮੈਨੂੰ ਹੁਣ ਪਤਾ ਲੱਗਿਆ ਵੀ ਮੈਂ ਹਿੰਦੂ ਹਿੰਦੁਸਤਾਨ ਦੇ ਵਿੱਚ ਰਹਿ ਰਿਹਾ, ਇਸ ਤੋਂ ਪਹਿਲਾਂ ਮੈਨੂੰ ਪਤਾ ਹੀ ਨਹੀਂ। ਮਤਲਬ ਇਹੋ ਜਿਹੇ ਬੰਦੇ ਨੇ ਜਿਹੜੇ ਜੋ ਇਲਜ਼ਾਮ ਲਾਉਂਦੇ ਨੇ ਦਲ ਖਾਲਸਾ ਦੇ ਵੀ ਸਰਕਾਰ ਨੇ ਬਣਾਇਆ ਜੀ, ਇਹਦਾ ਜਿਹੜਾ ਬਿੱਲ ਸੀ ਉਹ ਗਿਆਨੀ ਜੈਲ ਸਿੰਘ ਨੇ ਦਿੱਤਾ। ਗਿਆਨੀ ਜੈਲ ਸਿੰਘ ਨੇ ਬਿੱਲ ਕੀ ਦੇਣਾ ਸੀ ਉਹਦਾ ਅਰੋਮਾ ਹੋਟਲ ਦੇ ਵਿੱਚ ਜਿਹੜਾ ਮਾੜਾ ਮੋਟਾ ਕੋਈ ਬਿੱਲ ਆਇਆ ਹੋਣਾ, ਚਾਹ ਮਾੜੀ ਮੋਟੀ ਪੀਤੀ ਹੋਣੀ, ਪ੍ਰੈਸ ਵਾਲਿਆਂ ਨੂੰ ਚਾਹ ਪਿਆਈ ਹੋਣੀ, ਅਤੇ ਉਹ ਬਿੱਲ ਦਿੱਤਾ ਉਹਨਾਂ ਇਕੱਠੇ ਕਰਕੇ, ਮੇਰੇ ਕੋਲ ਜਿੰਨੇ ਪੈਸੇ ਮੈਂ ਵੀ ਦਿੱਤੇ ਹੋਣਗੇ ਆਪਦੇ ਕੋਲ, ਵੀ ਆਹ ਤੁਸੀਂ ਸਾਰੇ ਕੰਟਰੀਬਿਊਟ ਕਰਕੇ। ਠੀਕ ਹੈ ਠੀਕ ਹੈ। ਐਸੀ ਕੋਈ ਗੱਲ ਨਹੀਂ ਹੈਗੀ, ਉਹ ਤਾਂ ਵਿਚਾਰੇ ਬੜੇ ਬੜੇ ਜਜ਼ਬੇ ਵਾਲੇ ਬੰਦੇ ਨੇ, ਅਤੇ ਜਜ਼ਬੇ ਦੇ ਜਜ਼ਬੇ ਨਾਲ ਹੀ ਉਹ ਪਲੇਨ ਹਾਈਜੈਕ ਕਰਕੇ ਲੈ ਕੇ ਗਏ ਜਦੋਂ ਸੰਜੇ ਨੈਲ ਸਿੰਘ ਦੀ ਅਰੈਸਟ ਹੋਈ। ਅਤੇ ਇਹਨਾਂ ਦਾ ਇੱਥੇ ਇਹਨਾਂ ਨੇ ਇੱਕ ਜਲੂਸ ਵੀ ਕੱਢਿਆ ਸੀ ਜਦੋਂ ਸੰਜੇ ਨੈਲ ਸਿੰਘ ਅਰੈਸਟ ਹੁੰਦੇ ਨਾ, ਉਦੋਂ 22 ਸੈਕਟਰ ਤੋਂ ਜਲੂਸ ਕੱਢ ਕੇ 17 ਸੈਕਟਰ ਲੈ ਕੇ ਗਿਆ ਸੀ ਮਸਾਲਾਂ ਦਾ, ਮਤਲਬ ਜਾਂ ਬਲ ਦੀਆਂ ਮਸਾਲਾਂ ਨਾਲ, ਉਹਦੇ ਵਿੱਚ ਮੈਂ ਸ਼ਾਮਿਲ ਸੀ। ਅੱਛਾ। ਉਹਦੇ ਵਿੱਚ ਇਹ ਨਾਰਾ ਇਹ ਲਾਉਂਦੇ ਸੀ ਸੰਜੇ ਨੈਲ ਸਿੰਘ ਦੀ ਗ੍ਰਿਫਤਾਰੀ, ਖਾਲਿਸਤਾਨ ਦੀ ਤਿਆਰੀ, ਦਲ ਖਾਲਸਾ ਦਾ ਇਹ ਸੀ ਮਤਲਬ। ਉਦੋਂ ਤੁਹਾਡੀ ਕਿਤਾਬ 'ਚ ਵੀ ਆਉਂਦਾ ਸਮਝਦਾ ਨਾ, ਉਦੋਂ ਇਹ ਨਾਰਾ ਲਾਉਂਦੇ ਸੀ, ਮੈਂ ਇਹਨਾਂ ਨਾਲ ਸੀ ਉਦੋਂ ਵੀ। ਫਿਰ ਉਸ ਤੋਂ ਬਾਅਦ ਜਦੋਂ CAD ਵਾਲਿਆਂ ਨੂੰ ਪਤਾ ਲੱਗਾ ਵੀ ਇਹਨਾਂ ਨਾਲ ਮੇਰੀ ਇਨਵੋਲਵਮੈਂਟ ਹੈ ਦਲ ਖਾਲਸਾ ਨਾਲ, ਫਿਰ ਉਹਨੇ ਇੱਕ ਬੰਦੇ ਦੀ ਉਸ ਡਿਊਟੀ ਲਾ ਤੀ ਲਾਇਬ੍ਰੇਰੀ ਦੇ ਵਿੱਚ ਜਿੱਥੇ ਮੇਰੀ ਸੀਟ ਹੁੰਦੀ ਸੀ, ਉਹ ਮੇਰੇ ਸਾਹਮਣੇ ਬੈਠਾ ਰਹਿੰਦਾ ਹੁੰਦਾ ਸੀ, ਉਹ ਮੇਰੇ ਕੋਲ ਮਹੀਨਾ ਬੈਠਾ ਰਿਹਾ ਮੇਰੇ ਸਾਹਮਣੇ। ਉਹ ਉਹਨਾਂ ਦਾ ਕੰਮ ਹੁੰਦਾ ਹੈ ਬਾਤ ਕਰਨਾ ਵੀ। ਉਸ ਤੋਂ ਬਾਅਦ ਫਿਰ ਮੈਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜੁਆਇਨ ਕੀਤੀ। ਉਸ ਤੋਂ ਪਹਿਲਾਂ ਮੈਂ ਦਲ ਖਾਲਸੇ ਨਾਲ ਕੰਮ ਜਿੰਨਾ ਮਾੜਾ ਮੋਟਾ ਕਰਦਾ ਕਰਦਾ, ਜਦੋਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਤੜਤ ਹੋਈ, ਉਸ ਤੋਂ ਬਾਅਦ ਫਿਰ ਮੈਂ ਭਾਈ ਅਮਰੀਕ ਸਿੰਘ ਮਿਲ ਕੇ ਅਤੇ ਇੱਥੇ ਯੂਨਿਟ ਬਣਾ ਲਿਆ, ਯੂਨਿਟ ਦਾ ਪ੍ਰਧਾਨ ਬਣਾ ਦਿੱਤਾ ਇੱਕ, ਇੱਥੇ ਲਾਚ ਮੁੰਡਾ ਹੁੰਦਾ ਸੀ ਹਰਿੰਦਰ ਸਿੰਘ ਗਿੱਲ, ਉਹਨੂੰ ਪ੍ਰਧਾਨ ਬਣਾ ਦਿੱਤਾ। ਉਸ ਤੋਂ ਬਾਅਦ ਫਿਰ ਦਿਲਪ੍ਰੀਤ ਨੂੰ ਪ੍ਰਧਾਨ ਬਣਾ ਦਿੱਤਾ, ਮੈਂ ਤਾਂ ਪਿੱਛੇ ਰਹਿ ਕੇ ਕੰਮ ਕਰੀ ਗਿਆ। ਜਦੋਂ ਦਿਲਪ੍ਰੀਤ ਦਾ ਤਾਂ ਇੱਕ ਹੁੰਦਾ ਸੀ ਇੱਥੇ ਚੰਡੀਗੜ੍ਹ ਦਾ ਮੁੰਡਾ ਸੀ ਧਰਮਵੀਰ ਸਿੰਘ, ਧਰਮਵੀਰ ਚੰਡੀਗੜ੍ਹ ਦਾ ਮੁੰਡਾ ਸੀ ਅਤੇ ਇੱਕ ਦਿਲਪ੍ਰੀਤ ਸੀ, ਇਹਨਾਂ ਦੋਵਾਂ ਦਾ ਆਪਸ ਵਿੱਚ ਝਗੜਾ ਹੋ ਗਿਆ। ਉਹ ਕਹੇ ਮੈਂ ਪ੍ਰਧਾਨ ਬਣਨਾ, ਉਹ ਕਹੇ ਮੈਂ ਅਸਤੀਫਾ ਨਹੀਂ ਦੇਣਾ। ਧਰਮਵੀਰ ਕਹੇ ਵੀ ਮੈਂ ਪ੍ਰਧਾਨ ਬਣਨਾ, ਦਿਲਪ੍ਰੀਤ ਕਹੇ ਮੈਂ ਅਸਤੀਫਾ ਨਹੀਂ ਦੇਣਾ। 31 ਜਨਵਰੀ ਦੀ ਸਾਡੀ ਕਨਵੈਨਸ਼ਨ ਸੀ, ਉਹਦੇ ਵਿੱਚ ਮੈਂ ਇਹਨਾਂ ਦਾ ਫੈਸਲਾ ਨਹੀਂ ਕਰਾ ਸਕਿਆ, ਕਿਉਂਕਿ ਉਹ ਵੀ ਆਪਦਾ ਗਰੁੱਪ ਲਈ ਫਿਰਦਾ ਸੀ, ਦਿਲਪ੍ਰੀਤ ਆਪਦਾ ਗਰੁੱਪ ਲਈ ਫਿਰਦਾ ਸੀ। ਉਹਦਾ ਫਿਰ ਇਹ ਮਤਲਬ ਨਤੀਜਾ ਇਹ ਨਿਕਲਿਆ ਵੀ ਸਾਰੇ ਕਹਿਣ ਲੱਗੇ ਵੀ ਅੱਜ ਫੋਰ ਦੀ ਟਾਈਮ ਵੀ ਤੁਸੀਂ ਫੈਡਰੇਸ਼ਨ ਦੀ ਕਨਵੀਨਰਸ਼ਿਪ ਸਾਂਭੋ, ਇਹਨਾਂ ਦਾ ਆਪਸ ਵਿੱਚ ਝਗੜਾ ਹੋ ਰਿਹਾ। ਅਤੇ ਜਦੋਂ ਫਿਰ ਮੈਨੂੰ ਕਨਵੀਨਰ ਇਹਨਾਂ ਨੇ ਕਹਿ ਤਾ ਤੁਸੀਂ ਸਾਂਭੋ, ਫਿਰ ਮੈਨੂੰ 31 ਜਨਵਰੀ 1900
84 ਤੋਂ ਬਾਅਦ ਮੈਨੂੰ ਸਾਹਮਣੇ ਵੀ 31 ਜਨਵਰੀ 1984 ਤੋਂ ਬਾਅਦ ਫਿਰ ਉਦੋਂ ਫਿਰ ਬੈਨ ਲੱਗ ਗਿਆ ਫੈਡਰੇਸ਼ਨ 'ਤੇ ਮਾਰਚ ਵਿੱਚ। ਮਾਰਚ ਵਿੱਚ ਬੈਨ ਲੱਗਣ ਤੋਂ ਬਾਅਦ ਫਿਰ ਕੁਛ ਚਿਰ ਅਸੀਂ ਗੁਰਦੁਆਰੇ 'ਚ ਰਹਿ ਰੁਕ ਕੇ ਟਾਈਮ ਪਾਸ ਕੀਤਾ। ਉਸ ਤੋਂ ਬਾਅਦ ਫਿਰ ਐਕਸ਼ਨ ਜ਼ਿਆਦਾ ਹੋਣੇ ਸ਼ੁਰੂ ਹੋ ਗਏ ਅਤੇ ਮੈਨੂੰ ਇਹ ਖਤਰਾ ਸੀ ਮੈਨੂੰ ਫੜ ਲੈਣਗੇ। ਭਾਈ ਅਮਰੀਕ ਸਿੰਘ ਕਹਿਣ ਲੱਗਾ ਤੁਸੀਂ ਇੱਥੇ ਅਰੈਸਟ ਹੋ ਜਾਓਗੇ ਅਤੇ ਤੁਹਾਡਾ ਕੋਈ ਫਾਇਦਾ ਨਹੀਂ ਹੋਣਾ, ਤੁਸੀਂ ਅੰਦਰ ਚਲੇ ਜਾਓ, ਤੁਸੀਂ ਅੰਮ੍ਰਿਤਸਰ ਆ ਜਾਓ। ਉਸ ਤੋਂ ਬਾਅਦ ਫਿਰ ਮੈਂ ਅੰਮ੍ਰਿਤਸਰ ਚਲਾ ਗਿਆ, ਅਪ੍ਰੈਲ ਮਈ ਜੂਨ 6 ਤਰੀਕ ਤੱਕ ਫਿਰ ਮੈਂ ਅੰਮ੍ਰਿਤਸਰ ਰਹੀ। ਤੁਹਾਡੀ ਜ਼ਿਆਦਾ ਨੇੜਤਾ ਭਾਈ ਅਮਰੀਕ ਸਿੰਘ ਨਾਲ ਰਹੀ ਜਾਂ ਹਰਮਿੰਦਰ ਸਿੰਘ ਸੰਧੂ ਹੋਰਾਂ ਨਾਲ? ਹਰਮਿੰਦਰ ਸਿੰਘ ਸੰਧੂ ਦਾ ਬੜਾ ਇੰਟੈਲੀਜੈਂਟ ਆਦਮੀ ਸੀ, ਉਹਦੇ ਨਾਲ ਤਾਂ ਇੰਟੈਲੈਕਚੁਅਲ ਲੈਵਲ 'ਤੇ ਮੈਂ ਉਹਦੀਆਂ ਗੱਲਾਂ ਦਾ ਐਪਰੀਸ਼ੀਏਟ ਵੀ ਬੜਾ ਕਰਦਾ। ਜਦੋਂ ਸੰਤ ਜਰਨੈਲ ਸਿੰਘ ਕੋਲ ਜਾ ਕੇ, ਜਿਹੜੇ ਬਾਹਰੋਂ ਪ੍ਰੈਸ ਵਾਲੇ ਆਉਂਦੇ ਸੀ, ਇੰਟਰਨੈਸ਼ਨਲ ਲੈਵਲ 'ਚੋਂ ਪ੍ਰੈਸ ਵਾਲੇ ਉਦੋਂ ਆਉਂਦਾ ਸੀ ਸੰਤਾਂ ਕੋਲ, ਅਤੇ ਸਾਰੇ ਅੰਗਰੇਜ਼ੀ ਬੋਲਦੇ ਸੀ, ਉਹ ਅੰਗਰੇਜ਼ੀ ਤੋਂ ਪੰਜਾਬੀ ਕਰਕੇ ਸੰਤਾਂ ਨੂੰ ਦੱਸਦਾ, ਅਤੇ ਜਿਹੜੀ ਸੰਤ ਉਹਨਾਂ ਦਾ ਜਵਾਬ ਦਿੰਦੇ ਸੀ ਪੰਜਾਬੀ 'ਚ, ਉਹਦੀ ਅੰਗਰੇਜ਼ੀ ਕਰਕੇ ਉਹਨਾਂ ਨੂੰ ਦੱਸਦਾ ਸੀ। ਅਤੇ ਮੈਂ ਬੜੇ ਬੜੇ ਮਤਲਬ ਦੇਖੇ ਆ ਪੜ੍ਹੇ ਲਿਖੇ ਅੰਗਰੇਜ਼ੀ ਜਿਹਨਾਂ ਨੂੰ ਆਉਂਦੀ ਹੋਵੇ, ਲੇਕਿਨ ਮੈਂ ਇਹ ਤੱਕ ਇੰਨਾ ਇੰਟੈਲੀਜੈਂਟ ਮੁੰਡਾ ਨਹੀਂ ਕੋਈ ਦੇਖਿਆ ਹਰਮਿੰਦਰ ਦੀ ਏਜ ਦਾ, ਜਿਹੜਾ ਇਸ ਮਤਲਬ ਸ਼ਾਰਪਨੈਸ ਦੇ ਨਾਲ ਉਹਨਾਂ ਦੀ ਗੱਲ ਨੂੰ ਸੰਤਾਂ ਤੱਕ ਪਹੁੰਚਾਉਂਦਾ ਸੀ ਅੰਗਰੇਜ਼ੀ ਕਰਕੇ, ਅਤੇ ਸੰਤਾਂ ਦੀ ਗੱਲ ਨੂੰ ਪੰਜਾਬੀ ਤੋਂ ਅੰਗਰੇਜ਼ੀ ਕਰਕੇ ਉਹਨਾਂ ਨੂੰ ਮਤਲਬ ਉਹਨਾਂ ਤੱਕ ਪਹੁੰਚਾਉਂਦਾ ਸੀ। ਤਾਂ ਮੈਂ ਉਹਦਾ ਕਾਇਲ ਹੀ ਹੋ ਗਿਆ ਸੀ ਵੀ ਇੰਨਾ ਇੰਟੈਲੀਜੈਂਟ ਮੁੰਡਾ ਜਿਹੜਾ ਇਹ ਇਸ ਫੈਡਰੇਸ਼ਨ 'ਚ ਕੰਮ ਕਰ ਰਿਹਾ, ਤਾਂ ਮੈਨੂੰ ਜ਼ਰੂਰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਬੜਾ ਇੰਟੈਲੀਜੈਂਟ, ਸੁਪਰ ਇੰਟੈਲੀਜੈਂਟ, ਠੀਕ ਹੈ, ਇਸ ਕਰਕੇ ਮੇਰੀ ਉਹਨਾਂ ਉਹਦੇ ਨਾਲ ਅਤੇ, ਲੇਕਿਨ ਜਿਹੜਾ ਅੰਦਰ ਦਾ ਜਿਹੜਾ ਧਾਰਮਿਕ ਤੌਰ 'ਤੇ ਮੇਰੀ ਨੇੜਤਾ ਸੀ ਉਹ ਭਾਈ ਅਮਰੀਕ ਸਿੰਘ ਨਾਲ ਸੀ, ਕਿਉਂਕਿ ਉਹ ਵੀ ਬੜਾ ਰਿਗਾਰਡ ਕਰਦੇ ਸੀ ਮੇਰਾ, ਵੱਡਾ ਭਾਈ ਸਾਹਿਬ ਮੈਨੂੰ ਕਹਿੰਦੇ ਹੁੰਦੇ ਸੀ। ਅਤੇ ਸੰਤਾਂ ਕੋਲ ਵੀ ਜੇ ਕਿਤੇ ਜਾਣਾ ਤਾਂ ਇਹਨਾਂ ਨੇ ਮੈਨੂੰ ਨਾਲ ਲੈ ਕੇ ਜਾਣਾ, ਇਹ ਹੀ ਗੱਲਬਾਤ ਕਰਦੇ ਸੰਤਾਂ ਨਾਲ, ਮੈਂ ਕਦੇ ਮਤਲਬ ਗੱਲਬਾਤ ਸੰਤਾਂ ਨਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਠੀਕ ਹੈ, ਮੈਂ ਤਾਂ ਇਹ ਸਮਝਦਾ ਸੀ ਇਹ ਮਸਾਂ ਲੀਡਰ ਲੱਭਿਆ ਕੌਮ ਨੂੰ, ਇਸ ਲੀਡਰ ਨੂੰ ਬਚਾ ਕੇ ਰੱਖਣਾ ਚਾਹੀਦਾ ਅਤੇ ਇਹਨਾਂ ਦੀ ਗੱਲ ਮੰਨਣੀ ਚਾਹੀਦੀ ਅਤੇ ਇਹਨਾਂ ਦੀ ਗੱਲ ਸੁਣਨੀ ਚਾਹੀਦੀ। ਔਰ ਉਹ ਲੈ ਵੀ ਕੌਮ ਨੂੰ ਬਹੁਤ ਦੂਰ ਗਿਆ ਸੀ, ਅਜੇ ਵੀ ਉਹਨਾਂ ਦਾ ਹੀ ਸਿੱਕਾ ਚੱਲ ਰਿਹਾ ਸਿੱਖਾਂ ਦੇ ਵਿੱਚ, ਕਿ ਜਿੰਨਾ ਮਰਜ਼ੀ ਕਰੀ ਜਾਣ ਉਹਨਾਂ ਦੀ ਫੋਟੋ ਤੋਂ ਡਰੀ ਜਾਂਦੀ ਸਰਕਾਰ। ਤੋ ਉਹਨਾਂ ਨੂੰ ਤਾਂ ਉਹ ਤਾਂ ਅਮਰ ਹੋ ਗਏ ਤਾਂ ਅਮਰ ਹੀ ਰਹਿਣਾ ਉਹਨਾਂ ਨੇ, ਤਾਂ ਉਹ ਖਾਲਿਸਤਾਨ ਦਾ ਨਹੀਂ, ਉਹ ਕਹਿੰਦੇ ਰੱਖੀ ਜਾਣੀ ਹੈ, ਜਦੋਂ ਦਰਬਾਰ ਸਾਹਿਬ ਦੇ ਅਟੈਕ ਹੋਇਆ ਤਾਂ ਨਹੀਂ ਰੱਖੀ ਹੋਈ ਹੈ, ਉਹਨੂੰ ਉਸ ਪਾਸੇ ਕੰਮ ਚੱਲ ਰਿਹਾ ਆਹਿਸਤਾ ਆਹਿਸਤਾ ਪਿਆ। ਇੰਟਰਨੈਸ਼ਨਲ ਹਾਲਾਤ ਹੀ ਇਸ ਤਰ੍ਹਾਂ ਦੇ ਬਣ ਰਹੇ, ਗਲੋਬਲ ਸਿਚੁਏਸ਼ਨ ਇਸ ਤਰ੍ਹਾਂ ਦੀ ਹੋ ਰਹੀ ਹੈ ਵੀ ਮਨੋਰਟੀਜ਼ ਨੇ ਜਿਹੜੀਆਂ ਉਹਨਾਂ ਦਾ ਹਾਲ ਜਿਹੜਾ ਪਹਿਲਾਂ ਹੋਇਆ ਉਹ ਨਹੀਂ ਮਤਲਬ ਹੁਣ ਮੈਂ ਹਰ ਇੱਕ ਮਨੋਰਟੀ ਦਾ ਆਪਣੇ ਆਪਣੀ ਗੁਣਾਂ ਦੇ ਹਿਸਾਬ ਨਾਲ ਕਦਰ ਪੈਣੀ ਹੈ। ਅਤੇ ਸਾਡਾ ਤਾਂ ਇਤਿਹਾਸ ਹੈ, ਉਦੋਂ ਸਾਡੀ ਹਿਸਟਰੀ ਵੀ ਹੈ, ਸਾਡੀ ਕਲਚਰ ਹੈ, ਸਾਡੀ ਹੈਰੀਟੇਜ ਹੈ, ਸਾਡੀ ਤਾਂ ਹੈਰੀਟੇਜ ਹੈ ਵੀ ਅਸੀਂ ਰਾਜ ਵਾਸਤੇ ਲੜੇ ਹਾਂ, ਪਹਿਲਾਂ 90 ਸਾਲ ਲੜੇ ਹਾਂ, 90 ਸਾਲ ਲੜ ਕੇ ਫਿਰ ਅਸੀਂ ਖਾਲਸਾ ਰਾਜ ਸਥਾਪਿਤ ਕੀਤਾ, ਸਰਕਾਰ ਖਾਲਸਾ, ਰਾਜ ਖਾਲਸਾ, ਦਰਬਾਰ ਖਾਲਸਾ ਅਸੀਂ ਸਥਾਪਿਤ ਕੀਤਾ, 50 ਸਾਲ ਰਾਜ ਕੀਤਾ ਅਸੀਂ ਪੰਜਾਬ 'ਚ, ਅੰਗਰੇਜ਼ਾਂ ਦੇ ਨਾਲ ਸਾਡੀਆਂ ਸੰਧੀਆਂ ਹੋਈਆਂ। ਉਸ ਤੋਂ ਬਾਅਦ ਸਾਡਾ ਜਿਹੜਾ ਬ੍ਰਾਹਮਣਵਾਦ ਆ ਜਿਹੜਾ ਉਹਨੇ ਸਾਡੇ ਰਾਜ ਨੂੰ ਖਤਮ ਕੀਤਾ, ਵਿਪਰਨ ਕਿਰੀਤ ਨੂੰ, ਵਿਪਰਨ ਕਿਰੀਤ ਨੇ ਖਤਮ ਕਰਨ 'ਚ ਕਾਮਯਾਬ ਹੋ ਗਈ, ਠੀਕ ਹੈ ਅਸੀਂ ਸਮਝ ਨਹੀਂ ਸਕੇ, ਲੇਕਿਨ ਹੁਣ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਅਤੇ ਜਿਹੜਾ 84 ਦੇ ਵਿੱਚ ਜੈਨੋਸਾਈਡ ਹੋਇਆ ਉਸ ਤੋਂ ਬਾਅਦ ਸਿੱਖਾਂ ਨੂੰ ਜਿਹੜਾ ਵਿਪਰਨ ਕਿਰੀਤ ਦਾ ਪਤਾ ਲੱਗ ਗਿਆ ਵੀ ਇਹ ਵਿਪਰਨ ਕਿਰੀਤ ਕਿਸ ਤਰ੍ਹਾਂ ਆਪਰੇਟ ਕਰਦੀ। ਹੁਣ ਸਿੱਖ ਉਹਨਾਂ ਦੇ ਚੱਕਰ 'ਚ ਨਹੀਂ ਆਉਣ ਵਾਲੇ, ਪਹਿਲਾਂ ਤਾਂ ਆ ਗਏ ਜਿੰਨਾ ਚਿਰ ਆਉਣਾ, ਹੁਣ ਨਹੀਂ ਆਉਂਦੇ। 1947 ਵੀ ਵਿਪਰਨ ਕਿਰੀਤ ਦੇ ਚੱਕਰ 'ਚ ਆ ਗਏ ਸਿੱਖ ਲੀਡਰ, ਕਿਸੇ ਨੇ ਆਪਦੀ ਗੱਲ ਹੀ ਨਹੀਂ ਕੀਤੀ। ਪਹਿਲਾਂ ਵੀ ਵਿਪਰਨ ਕਿਰੀਤ ਰਾਜਾ ਮਹਾਰਾਜਾ ਰਣਜੀਤ ਸਿੰਘ ਵੇਲੇ ਵੀ, ਹੁਣ ਜਿਹੜੀ ਉਹ ਖਾਲਸਾ ਰੀਤ ਦੇ ਹਿਸਾਬ ਨਾਲ ਚੱਲੂਗਾ ਕੰਮ, ਵਿਪਰਨ ਕਿਰੀਤ ਦੇ ਸਾਨੂੰ ਜਿਹੜੀ ਉਹ ਚੀਟ ਨਹੀਂ ਕਰ ਸਕਦੀ। ਬਹੁਤ ਚਿਰ ਚੀਟ ਕਰ ਰਹੇ ਨੇ, ਬਹੁਤ ਚਿਰ ਸਾਨੂੰ ਮਤਲਬ ਇਹਨਾਂ ਨੇ ਬੇਵਕੂਫ ਬਣਾ ਲਿਆ, ਔਰ ਬੇਵਕੂਫ ਇਸ ਕਰਕੇ ਬਣਾਉਂਦੇ ਸੀ, ਗੁਰੂ ਜੀ ਗੁਰੂ ਸਾਹਿਬ ਵੀ ਹਿੰਦੂ ਸਨ ਅਤੇ ਤੁਸੀਂ ਵੀ ਹਿੰਦੂਆਂ ਤੋਂ ਬਣੇ ਜੇ, ਇਹ ਗੱਲ ਨੂੰ ਮਤਲਬ ਸਿੱਖਾਂ ਨੇ ਗਲਤ ਢੰਗ ਦੇ ਨਾਲ ਸਮਝਿਆ, ਇਸ ਵਾਸਤੇ ਸਾਡਾ ਨੁਕਸਾਨ ਹੋਇਆ। ਤੁਸੀਂ ਮੈਂ ਦੇਖਿਆ ਕਿਤਾਬ ਦਾ ਜਿਹੜਾ ਸਮਰਪਣ ਕੀਤਾ ਹੈ ਉਹ ਬੀਬੀ ਉਪਕਾਰ ਕੌਰ ਔਰ ਜਿਹੜੀਆਂ ਬੀਬੀਆਂ ਨੇ ਸ਼ਹੀਦੀ ਪਾਈ ਉਹਨਾਂ ਨੂੰ ਮਤਲਬ ਕਿ ਸਮਰਪਿਤ ਕੀਤੀ ਹੈ ਕਿਤਾਬ। ਬੀਬੀ ਉਪਕਾਰ ਕੌਰ ਗਰਲਜ਼ ਵਿੰਗ ਦੀ ਪ੍ਰਧਾਨ ਸੀ,
ਅਤੇ ਖਾੜਕੂ ਸੁਭਾਅ ਦੀ ਬੀਬੀ ਸੀ। ਜਦੋਂ ਮੈਂ ਚੰਡੀਗੜ੍ਹ ਯੂਨੀਵਰਸਿਟੀ ਸੀ ਉਦੋਂ ਉਹਦਾ ਫਾਦਰ ਉਹਨੂੰ ਕਰਨਾਲ ਤੋਂ ਲੈ ਕੇ ਆਇਆ ਸੀ ਮੇਰੇ ਕੋਲ, ਅਤੇ ਕਰਨਾਲ ਵਿੱਚ ਵੀ ਜਿਹੜੇ ਕਾਲਜ ਵਿੱਚ ਪੜ੍ਹਦੀ ਸੀ ਉੱਥੋਂ ਪੁਲਿਸ ਨੇ ਕਹਿ ਦਿੱਤਾ ਉਹਦੇ ਫਾਦਰ ਨੂੰ ਵੀ ਇਹਨੂੰ ਤੁਸੀਂ ਇੱਥੋਂ ਲੈ ਜਾਓ, ਇਹ ਕੁੜੀਆਂ ਦੇ ਵਿੱਚ ਮਤਲਬ ਜਿਹੜਾ ਪ੍ਰਚਾਰ ਕਰ ਰਹੀ ਸਿੱਖੀ ਦਾ, ਅਤੇ ਸਾਨੂੰ ਉਹਨੂੰ ਅਰੈਸਟ ਕਰਨਾ ਪੈਣਾ। ਮਤਲਬ ਹਰਿਆਣੇ 'ਚ ਕਰਨਾਲ ਇਹ ਹਾਲਤ ਸੀ ਉਹਦੀ। ਅੱਛਾ, ਜਦੋਂ ਉਹਦਾ ਫਾਦਰ ਮੇਰੇ ਕੋਲ ਲੈ ਕੇ ਆਇਆ ਇੱਥੇ, ਅਤੇ ਉਸ ਤੋਂ ਬਾਅਦ ਫਿਰ ਉੱਥੇ ਗਏ ਦਰਬਾਰ ਸਾਹਿਬ, ਅਤੇ ਉੱਥੇ ਜਾ ਕੇ ਫਿਰ ਉਹ ਵਿਚਾਰੀ ਉੱਥੋਂ ਮਤਲਬ ਉੱਥੋਂ ਜੋ ਕੋਈ ਰਹਿ ਗਈ। ਫਿਰ ਤਾਂ ਗਰਲਸ ਵਿੰਗ ਦੀ ਪ੍ਰਧਾਨ ਸੀ ਉਹ, ਅਤੇ ਉਹਦੇ ਕੋਲ ਵੈਪਨ ਵੀ ਸੀਗੇ। ਜਿਹਨੂੰ ਆਪਰੇਸ਼ਨ ਬਲੂ ਸਟਾਰ ਹੋਇਆ, ਜਿਹੜੀ ਦੂਜੀ ਕੁੜੀ ਸੀ ਪਰਮਜੀਤ ਕੌਰ, ਉਹ ਹਰਮਿੰਦਰ ਸੰਧੂ ਦੀ ਵਾਈਫ ਸੀ, ਇਹ ਦੋਵੇਂ ਇਕੱਠੀਆਂ ਸਨ। ਦਰਬਾਰ ਸਾਹਿਬ ਦੇ ਨਾਲ ਹੀ ਗਿਆਨੀ ਦਲੀਪ ਸਿੰਘ ਦਾ ਘਰ ਸੀ, ਜਿਹੜਾ ਭਾਈ ਮਨਜੀਤ ਸਿੰਘ ਦਾ ਸਹੁਰਾ ਹੈ, ਉਹਦੇ ਘਰ ਦੋਵੇਂ ਹੋਰ ਬੀਬੀਆਂ ਸਨ ਉੱਥੇ ਉਦੋਂ। ਪਰ ਉਹ ਦੂਜੀਆਂ ਬੀਬੀਆਂ ਨੇ ਜਿਹੜੀਆਂ ਉਹ ਨਿਕਲ ਗਈਆਂ ਉੱਥੋਂ, ਇਹਨਾਂ ਨੇ ਕਿਹਾ ਵੀ ਅਸੀਂ ਤਾਂ ਲੜ ਕੇ ਸ਼ਹੀਦ ਹੋਣਾ ਦੋਵਾਂ ਨੇ। ਅੱਛਾ, ਇਹਦੇ ਕੋਲ ਵੈਪਨ ਸੀਗਾ, ਅਤੇ ਜਿਹਨਾਂ ਨੇ ਵੈਪਨ ਫਿਰ ਬਾਅਦ ਵਿੱਚ ਮੰਗਾਏ ਵੀ ਇੱਧਰੋਂ ਮੁੰਡਿਆਂ ਤੋਂ, ਅਤੇ ਇਹਨਾਂ ਨੇ ਉਹਦਾ ਲੜ ਕੇ ਸ਼ਹੀਦ ਹੋਈਆਂ ਨੇ ਉੱਥੇ, ਹੋਰ ਵੀ ਬੀਬੀਆਂ ਕਈ ਲੜ ਕੇ ਸ਼ਹੀਦ ਹੋਈਆਂ ਨੇ ਪਰਿਕਰਮਾ 'ਚ। ਇਹ ਤੁਸੀਂ ਜਿਹੜਾ ਤੁਹਾਡੀ ਮੋਰਚਿਆਂ ਦੀ ਇੱਕ, ਮੈਂ ਜਿਵੇਂ ਕਿਤਾਬ 'ਚ ਜ਼ਿਕਰ ਪੜ੍ਹਿਆ, ਤੁਸੀਂ ਕਿਹਾ ਵੀ ਇਹ ਵੀ ਇੱਕ ਭਰਮ ਹੈ ਜਾਂ ਇੱਕ ਝੂਠ ਹੈ ਕਿ ਮੋਰਚਾਬੰਦੀ ਬਹੁਤ ਪਹਿਲਾਂ ਸ਼ੁਰੂ ਹੋ ਗਈ ਸੀ। ਤੁਸੀਂ ਕਹਿ ਰਹੇ ਹੋ ਕਿ ਇਹ ਖੜੇ ਪੈਰੀ ਜਿਹੜੀ ਹੈਗੀ ਆ ਉੱਥੇ ਮੋਰਚਾਬੰਦੀ ਕੀਤੀ ਗਈ, ਕਿਉਂਕਿ ਇਸ ਤਰ੍ਹਾਂ ਦਾ ਕੋਈ ਉੱਥੇ ਕੋਈ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਨਹੀਂ ਸੀ ਕਿ ਰੋਜ਼ ਦਰਬਾਰ ਸਾਹਿਬ ਸੰਗਤਾਂ ਨੇ ਆਉਣਾ ਜਾਣਾ, ਤਾਂ ਕੋਈ ਇਸ ਤਰ੍ਹਾਂ ਦੀ ਮੋਰਚਾਬੰਦੀ ਪਹਿਲਾਂ ਹੋ ਨਹੀਂ ਸਕਦੀ ਸੀ। ਮਤਲਬ ਬਿਲਕੁਲ ਜਦੋਂ ਫੌਜ ਦਾ ਆਉਣ ਦਾ ਫੌਜ ਆ ਹੀ ਗਈ ਪੰਜਾਬ, ਪਤਾ ਲੱਗ ਗਿਆ ਕਿ ਹੁਣ ਇਹ ਕੁਛ ਹੋਣਾ, ਵੀ ਉਹਨਾਂ ਦਿਨਾਂ ਦੇ ਵਿੱਚ ਹੀ ਮੋਰਚਾਬੰਦੀ ਜਨਰਲ ਸੁਵੇਗ ਸਿੰਘ ਹੋਰਾਂ ਤੇ। ਮਤਲਬ ਤੁਸੀਂ ਇਹ ਕਹਿ ਸਕਦੇ ਹੋ ਪਹਿਲਾਂ ਜਿੰਨੇ ਮੋਰਚੇ ਸੀ ਨਾ, ਉਸ ਤੋਂ ਡਬਲ ਮੋਰਚੇ ਜਦੋਂ ਬਣੇ ਆ ਉਹ 4-5-6 ਤਰੀਕ ਨੂੰ ਬਣੇ ਆ, ਜਾਂ ਪਹਿਲੀ ਤੋਂ ਬਾਅਦ, ਪਹਿਲੀ ਜੂਨ ਤੋਂ ਬਾਅਦ ਜ਼ਿਆਦਾ ਮੋਰਚੇ ਬਣਨੇ ਸ਼ੁਰੂ ਹੋ ਗਏ। ਪਹਿਲਾਂ ਉਹਨਾਂ ਮੋਰਚਿਆਂ ਤੋਂ ਪਹਿਲਾਂ ਅੱਧੇ ਮੋਰਚੇ ਸੀ, ਫਿਰ ਲਾਗੇ ਲਾਗੇ ਦੀਆਂ ਬਿਲਡਿੰਗਾਂ ਸੀ ਜਿਹੜੀਆਂ ਉਹਨਾਂ ਦੇ ਸਾਰਿਆਂ ਦੇ ਕਬਜ਼ਾ ਕਰ ਲਿਆ, ਉਹ ਬੰਦ ਕਰਕੇ ਚਲੇ ਗਏ ਸੀ ਬਿਲਡਿੰਗਾਂ ਵਾਲੇ, ਅਤੇ ਉੱਥੇ ਫਿਰ ਸਿੰਘਾਂ ਨੇ ਆਪਦੇ ਆਪਦੇ ਮੋਰਚੇ ਬਣਾ ਲਏ ਸੀ। ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਹੁਣ CRP ਨੇ ਘੇਰਾ ਪਾਇਆ ਹੋਇਆ ਸੀ, BSF ਅਤੇ CRP ਨੇ, ਵੀ ਹੁਣ ਫੌਜ ਵੀ ਆਉਣ ਵਾਲੀ ਹੈ। ਫੌਜ ਦੀ ਤਿਆਰੀ ਦੇ ਵਿੱਚ ਬਸੰਤਾਂ ਨੇ ਕਹਿ ਦਿੱਤਾ, ਜਨਰਲ ਸੁਵੇਗ ਸਿੰਘ ਬੜੇ ਟ੍ਰੇਨਡ ਜਨਰਲ ਸਨ, ਉਹਨਾਂ ਨੇ ਮੁਕਤੀ ਬਾਣੀ ਬਣਾਈ ਸੀ ਬੰਗਲਾਦੇਸ਼ ਵਾਰ ਦੇ ਵਿੱਚ, ਉਹ ਹੀ ਕਮਾਂਡਰ ਸਨ, ਉਹ ਹੀ ਸਾਰਾ ਕੁਝ ਕਰਵਾ ਰਹੇ ਸਨ, ਉਹ ਹੀ ਸਾਰੇ ਮੋਰਚੇ ਬਣਵਾ ਰਹੇ ਸਨ। ਇੱਕ ਕਿਤਾਬ ਦੇ ਵਿੱਚ ਤੁਸੀਂ ਇੱਕ ਥਾਂ ਤੇ ਜ਼ਿਕਰ ਕਰਦੇ ਹੋ ਜਨਰਲ ਸਾਹਿਬ ਦਾ, ਵੀ ਜਦੋਂ ਇਹ ਅਟੈਕ ਸ਼ੁਰੂ ਹੋ ਜਾਂਦਾ, ਹਾਂਜੀ ਹਾਂਜੀ, ਔਰ ਤੁਸੀਂ ਕਹਿੰਦੇ ਹੋ ਕਿ ਇੱਕੋ ਦਮ ਗੋਲੀਆਂ ਦੀ ਆਵਾਜ਼ ਆਉਂਦੀ ਹੈ ਸਵੇਰ ਨੂੰ, ਔਰ ਤੁਸੀਂ ਬੜੇ ਕਾਲ, ਥੋੜੇ ਜਿਹਾ ਕਹਿ ਲਓ ਇੱਕ ਬੰਦਾ ਡਰ ਵੀ ਜਾਂਦਾ, ਨਵਾਂ ਬੰਦਾ ਹੁੰਦਾ, ਥੋੜੇ ਜੇ ਕਾਲੀ ਕਾਲੀ ਤੁਰਦੇ ਹੋ, ਤੇ ਉਹ ਤੁਹਾਨੂੰ ਕਹਿੰਦੇ ਨੇ ਕਿ ਆਰਾਮ ਨਾਲ ਤੁਰੋ, ਔਰ ਉਹ ਬੜੀ ਬੇਪਰਵਾਹੀ ਨਾਲ ਤੁਹਾਨੂੰ ਆਪਣੀਆਂ ਗੱਲਾਂ ਦੱਸ ਰਹੇ ਹੁੰਦੇ ਆ, ਇੰਨੀ ਉਹ ਥੋੜਾ ਐਕਸਪੀਰੀਅੰਸ ਜਿਹੜਾ ਸ਼ੇਅਰ ਕਰੋ। 4 ਤਰੀਕ ਨੂੰ ਸਵੇਰੇ 4:40 ਤੇ ਪਹਿਲਾ ਰੋਕਟ ਲਾਂਚਰ ਦਾ ਫਾਇਰ ਕੀਤਾ ਫੌਜ ਨੇ, ਅਸੀਂ ਉਦੋਂ ਦਰਸ਼ਨੀ ਡਿਊਟੀ ਨਾ ਜਿਹੜੀ ਉਹਦੇ ਸੱਜੇ ਪਾਸੇ ਬੈਠੇ ਸੀ, ਮੈਂ ਸੀ, ਪ੍ਰੋਫੈਸਰ ਮਹਿੰਦਰ ਸਿੰਘ ਧਾਲੀਵਾਲ ਸੀ, ਅਤੇ ਜਨਰਲ ਸਾਹਿਬ ਸੀ ਉਸ ਦਿਨ ਰਾਤ ਸਾਡੇ ਨਾਲ ਹੀ ਸਨ, ਇਵਨ ਚਾਵਲਾ ਅਤੇ ਮਹਿਤਾ ਵੀ ਉਸ ਦਿਨ ਰਾਤ ਉੱਥੇ ਹੀ ਸਨ ਸਾਡੇ ਕੋਲ। ਚਾਵਲਾ ਅਤੇ ਮਹਿਤਾ ਸਵੇਰੇ ਫਾਇਰ ਹੋਣ ਤੋਂ ਪਹਿਲਾਂ ਇਹ ਚਲੇ ਗਏ ਨੇ ਇੱਧਰ ਗੁਰੂ ਨਾਨਕ ਨਿਵਾਸ 'ਚ, ਅਤੇ ਇਹਨਾਂ ਦੀ ਫੈਮਿਲੀ ਸੀ ਇੱਧਰ ਸਨ, ਇਹ ਇੱਧਰ ਚਲੇ ਗਏ, ਅਸੀਂ 3 ਜਣੇ ਨੇ ਜਿਹੜੇ ਅਸੀਂ ਇੱਥੇ ਰਹੇ ਹਾਂ। ਅਤੇ ਜਦੋਂ ਮੈਂ ਬੈਠਾ ਸੀ ਦਰਸ਼ਨ ਡਿਊਟੀ ਸਾਹਮਣੇ, ਉਦੋਂ ਫਿਰ ਪ੍ਰੋਫੈਸਰ ਧਾਲੀਵਾਲ ਅਤੇ ਜਨਰਲ ਸੁਵੇਗ ਸਿੰਘ, ਜਦੋਂ ਪਾਲਕੀ ਸਾਹਿਬ ਅੰਦਰ ਜਾਂਦੀ ਗੁਰੂ ਗ੍ਰੰਥ ਸਾਹਿਬ ਲੈ ਕੇ, ਇਹਨਾਂ ਨੇ ਪਾਲਕੀ ਸਾਹਿਬ ਨੂੰ ਮੋਢਾ ਦਿੱਤਾ ਦੋਵਾਂ ਨੇ, ਅਤੇ ਇਹ ਅੰਦਰ ਚਲੇ ਗਏ, ਅਤੇ ਮੈਂ ਉੱਥੇ ਬੈਠਾ ਰਿਹਾ। ਜਦੋਂ ਫਿਰ ਮੁੱਖ ਵਾਕ ਸੁਣ ਕੇ ਬਾਹਰ ਆ ਰਹੇ ਸੀ ਦਰਸ਼ਨ ਡਿਊਟੀ ਕੋਲ ਜਦੋਂ ਆਏ ਨੇ, ਉਦੋਂ ਪਹਿਲਾਂ ਜਿਹੜਾ ਰਾਕਟ ਲਾਂਚ ਦਾ ਫਾਇਰ ਹੋਇਆ, ਅਤੇ ਮੇਰੇ ਕੋਲ ਆ ਗਏ ਦੋਵੇਂ ਜਣੇ 4 ਜੂਨ ਦੀ ਸਵੇਰ ਦੀ 4 ਜੂਨ ਦੀ ਸਵੇਰ ਦੀ 5 ਵਜੇ ਦਾ ਟਾਈਮ ਹੋਣਾ, 4:40 ਦਾ
ਉਸ ਤੋਂ ਬਾਅਦ ਮੈਂ ਫਿਰ ਘਬਰਾਹਟ ਜੀ ਜਿਸ ਤਰ੍ਹਾਂ ਹੁੰਦੀ ਹੈ ਜਾਣ ਦੀ ਕੋਸ਼ਿਸ਼ ਕੀਤੀ ਪਰਿਕਰਮਾ ਵਾਲੇ ਪਾਸੇ ਕਵਰ 'ਚ, ਅਤੇ ਜਰਨੈਲ ਸਾਹਿਬ ਨੇ ਮੈਨੂੰ ਬਾਹੋਂ ਫੜ ਲਿਆ, ਕਹਿੰਦੇ ਆਓ ਡਾਕਟਰ ਸਾਹਿਬ ਤੁਹਾਨੂੰ ਲੜਾਈ ਵਿਖਾਈਏ। ਅੱਛਾ, ਅਤੇ ਤੁਸੀਂ ਲੜਾਈ ਨਹੀਂ ਵੇਖੀ ਹੋਣੀ, ਉਹ ਤੁਹਾਨੂੰ ਲੜਾਈ ਵਿਖਾਈ। ਮੈਂ ਕਿਹਾ ਇੰਨਾ ਬੇਪਰਵਾਹ ਬੰਦਾ, ਵੀ ਉੱਤੋਂ ਰਾਕਟ ਲਾਂਚਰ ਦੇ ਫਾਇਰ ਹੋ ਰਹੇ ਨੇ, ਅਤੇ ਕਹਿੰਦਾ ਉਹ ਤੁਹਾਨੂੰ ਲੜਾਈ ਵਿਖਾਈਏ। ਉਹ ਮੈਨੂੰ ਨਾਲ ਲੈ ਕੇ ਤੁਰ ਪਏ, ਅਤੇ ਮੈਂ ਉਹਨਾਂ ਨੂੰ ਕਿਹਾ ਜਨਰਲ ਸਾਹਿਬ ਜਰਾ ਬਾਹਰ ਜਾਣਾ ਆਪਾਂ। ਉਹ ਛੋਟੀਆਂ ਛੋਟੀਆਂ ਬਿਲਡਿੰਗਾਂ ਹੁੰਦੀਆਂ ਸੀ, ਮੇਰੇ ਜਰਨੈਲ ਸਾਹਿਬ ਦੇ ਇੱਕ ਹੱਥ ਦੇ ਵਿੱਚ ਸੀ H-36, ਇੱਕ ਹੱਥ ਦੇ ਵਿੱਚ ਸਟੇਨ ਗਨ ਸੀ, ਅਤੇ ਮੇਰੀ ਜਿਹੜੀ ਵੈਪਨ ਸੀ ਉਹ ਉੱਥੇ, ਜਿਹੜਾ ਮੁੰਡਾ ਬੈਠਾ ਸੀ ਮੇਰੇ ਨਾਲ ਉਹਦੇ ਕੋਲ ਸੀ ਵੈਪਨ। ਉਹ ਵੀ ਇੱਧਰ ਆ ਗਿਆ ਪਰਿਕਰਮਾ ਵਾਲੇ ਪਾਸੇ, ਅਤੇ ਮੈਂ ਜਰਨੈਲ ਸਾਹਿਬ ਨਾਲ ਇੱਧਰ ਆ ਗਿਆ ਪਿਛਲੇ ਪਾਸੇ ਜਿੱਥੇ ਥਾੜਾ ਸਾਹਿਬ ਗੁਰਦੁਆਰਾ ਨੇ, ਇੱਥੇ ਛੋਟੀਆਂ ਛੋਟੀਆਂ ਬਿਲਡਿੰਗਾਂ ਹੁੰਦੀਆਂ ਸੀ, ਇੱਥੇ ਅਸੀਂ ਬਹਿ ਕੇ ਗੱਲਾਂ ਬਾਤਾਂ ਕਰਦੇ ਰਹੇ। ਜਿਸ ਤਰ੍ਹਾਂ ਪੁਰਾਣੇ ਟਾਈਮ ਦੇ ਵਿੱਚ ਕੁਰਸੀਆਂ ਨਹੀਂ ਸੀ ਬਣੀਆਂ ਹੁੰਦੀਆਂ ਘਰਾਂ ਦੇ ਬਾਹਰ ਸੀਮੈਂਟ ਦੀਆਂ, ਦੋ ਕੁਰਸੀਆਂ ਬਣੀਆਂ ਸੀ ਦੋਵੇਂ ਪਾਸੇ, ਇੱਕ ਤੇ ਉਹ ਬਹਿ ਗਏ ਇੱਕ ਤੇ ਮੈਂ ਬਹਿ ਗਿਆ। ਅਤੇ ਮੈਨੂੰ ਜਰਨੈਲ ਸਾਹਿਬ ਕਹਿਣ ਲੱਗੇ ਵੀ ਦੇਖੋ ਮੈਂ ਇੰਨੀਆਂ ਲੜਾਈਆਂ ਲੜੀਆਂ ਨੇ, ਅਤੇ ਮੈਨੂੰ ਕਿਸੇ ਲੜਾਈ ਦੇ ਵਿੱਚ ਕਦੇ ਚੀਰ ਵੀ ਨਹੀਂ ਆਇਆ ਅੱਜ ਤੱਕ। ਅਤੇ ਜਿਹੜੀ ਲੜਾਈ ਦੇ ਵਿੱਚ ਮੈਂ ਐਂਟਰ ਹੋਇਆ, ਜੋ ਲੜਾਈ ਪਹਿਲਾਂ ਹਾਰੀ ਜਾ ਰਹੀ ਸੀ, ਅਤੇ ਐਸ ਸੂਨ ਐਜ਼ ਆਈ ਹੰਟਰਡ, ਉਹ ਲੜਾਈ ਜਿਹੜੀ ਉਹ ਜਿੱਤਣੀ ਸ਼ੁਰੂ ਹੋ ਗਈ। ਮੈਂ ਬੜੀਆਂ ਲੜਾਈਆਂ ਲੜੀਆਂ, ਅਤੇ ਜੇ ਇਸ ਪਾਸੇ ਭੀੜੀ ਜੀ ਗਲੀ ਸੀ ਉਧਰਲੇ ਪਾਸੇ ਵੀ, ਜੇ ਇਹਦੇ ਨੂੰ 2000 ਵੀ ਫੌਜ ਆ ਜਾਏ ਤਾਂ ਮੈਂ ਇਕੱਲਾ ਹੀ ਰੋਕ ਸਕਦਾ। ਅੱਛਾ, ਇਹ ਵੀ ਉਹਨਾਂ ਨੂੰ ਉੱਥੇ ਬੈਠੇ ਬੈਠੇ ਮੈਨੂੰ ਕਿਹਾ। ਅੱਛਾ, ਮੈਂ ਕਿਹਾ ਜੀ ਕਿਸ ਨਾਲ ਰੋਕੋ, ਕਿਉਂਕਿ ਮੈਨੂੰ ਨਹੀਂ ਪਤਾ। ਅਤੇ ਉਹ ਕਹਿੰਦੇ ਨਹੀਂ, ਵਾਹ ਮੇਰਾ H-36 ਹੈ ਨਾ, ਜਦੋਂ ਦੋ ਫੌਜੀ ਸਾਹਮਣੇ ਆਉਣਗੇ ਫੌਜੀ, ਮੈਂ ਇਹ ਮਾਰਾਂਗਾ, ਦੋ ਫੌਜੀ ਮਰ ਜਾਣਗੇ ਅਤੇ ਬਾਕੀਆਂ ਨੇ ਪਿੱਛੇ ਭੱਜ ਜਾਣਾ। ਮੈਨੂੰ ਇਹਨਾਂ ਦੀ ਸਾਈਕੋਲੋਜੀ ਪਤਾ, ਕਿਉਂਕਿ ਮੈਂ ਫੌਜ ਦੇ ਵਿੱਚ ਮੈਂ ਕਮਾਂਡ ਕੀਤਾ ਇਹਨਾਂ ਨੂੰ, ਅਤੇ ਮੈਂ ਇਕੱਲਾ ਹੀ 2000 ਫੌਜ ਜੇ ਇਹਨੂੰ ਆਪਦੇ ਮੈਂ ਰੋਕ ਸਕਦਾ। ਅੱਛਾ, ਇਹ ਗੱਲਾਂ ਕਰਦੇ ਕਰਦੇ ਅਸੀਂ ਫਿਰ ਅਕਾਲ ਤਖ਼ਤ 'ਤੇ ਆ ਜਾਂਦੇ। ਅੱਛਾ, ਅਕਾਲ ਤਖ਼ਤ ਦੇ ਸਾਹਮਣੇ, ਅੰਦਰ ਨਹੀਂ ਗਏ, ਅਕਾਲ ਤਖ਼ਤ ਦੇ ਸਾਹਮਣੇ ਅਸੀਂ ਖੜ੍ਹੇ ਸੀ ਦੋਵੇਂ ਜਣੇ। ਉੱਥੇ ਫਿਰ ਉਹਨਾਂ ਨੇ ਮੈਨੂੰ ਇੱਕ ਬੜੀ ਪਤੇ ਦੀ ਗੱਲ ਦੱਸੀ, ਉਹ ਗੱਲ ਇਹ ਸੀ ਵੀ ਦੀ ਬੈਸਟ ਪਲੇਸ ਟੂ ਡਾਈ ਇਜ਼ ਦੀ ਹਾਈਐਸਟ ਪਲੇਸ ਆਫ ਯੂਰ ਰਿਲੀਜਨ। ਹਾਂ, ਤੁਸੀਂ ਕਿਤਾਬ 'ਚ ਵੀ ਦੇਖਿਆ, ਐਂਡ ਏ ਪਲੇਸ ਕਨੈਕਟਡ ਵਿਦ ਯੂਰ ਅਨਸੈਸਟਰਸ। ਇੱਕ ਤਾਂ ਮਤਲਬ ਹਾਈਐਸਟ ਪਲੇਸ ਆਫ ਯੂਰ ਰਿਲੀਜਨ ਹੋਵੇ, ਇੱਕ ਤੁਹਾਡੇ ਬਜ਼ੁਰਗਾਂ ਦੇ ਨਾਲ ਉਹਦਾ ਸੰਬੰਧਿਤ ਹੋਵੇ ਉਹ ਜਗ੍ਹਾ। ਉਹ ਉੱਥੇ ਮਰਨਾ ਜਿਹੜਾ ਉਹ ਸਵਾਬ ਹੈ, ਇੱਕ ਕਿਸਮ ਦਾ ਪੁੰਨ ਹੈ ਜਾਂ ਸਵਾਬ ਹੈ ਜਾਂ ਬਹੁਤ ਵੱਡੀ ਗੱਲ ਹੈ। ਇਹ ਗੱਲ ਦੇਖ ਕੇ ਤਾਂ ਮੈਂ ਬੜਾ ਹੈਰਾਨ ਹੋਇਆ, ਮੇਰੇ ਦਿਮਾਗ 'ਚ ਇੱਕਦਮ ਪਾਸ ਹੋ ਗਈ ਗੱਲ ਵੀ ਇਹ ਤਾਂ ਸ਼ਹੀਦੀ ਦੇਣ ਵਾਸਤੇ ਤਿਆਰ ਨੇ, ਇਹਨਾਂ ਦਾ ਮਤਲਬ ਤਾਂ ਇਹ ਇੱਥੇ ਸ਼ਹੀਦੀ ਦੇਣਗੇ, ਕਿਉਂਕਿ ਦਿਸ ਇਜ਼ ਦੀ ਹਾਈਐਸਟ ਪਲੇਸ ਆਫ ਰਿਲੀਜਨ ਐਂਡ ਏ ਪਲੇਸ ਕਨੈਕਟਡ ਵਿਦ ਯੂਰ ਉਸ ਮੂਮੈਂਟ ਤੇ ਤੁਹਾਨੂੰ ਇਹ ਕਲੀਅਰ ਹੋ ਗਿਆ ਕਿ ਇਹ ਸਾਰੇ ਸ਼ਹਾਦਤ ਲਈ ਤਿਆਰ, ਸ਼ਹਾਦਤ ਲਈ ਤਿਆਰ ਨੇ। ਲੇਕਿਨ ਮੈਂ ਜੋ ਆਪਣੇ ਬਾਰੇ ਸੋਚਦਾ ਤਾਂ ਮੈਂ ਤਿਆਰ ਨਹੀਂ ਸੀ ਸ਼ਹਾਦਤ ਵਾਸਤੇ, ਟੂ ਬੀ ਵੈਰੀ ਫਰੈਂਕ, ਕਿਉਂਕਿ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੱਚ ਸੀ ਮੈਂ, ਅਤੇ ਮੁੰਡੇ ਨੇ ਜਿਹੜੇ ਆਉਂਦੇ ਜਾਂਦੇ ਰਹਿੰਦੇ ਸੀ, ਜਿਹੜੀ ਸੰਤਾਂ ਦਾ ਜਿਹੜਾ ਪ੍ਰਚਾਰ ਸੀ ਨਾ, ਜਿਹੜਾ ਇਹ ਪ੍ਰਚਾਰ ਸੀ ਵੀ ਇੱਥੇ ਆਪਾਂ ਸ਼ਹੀਦੀ ਦੇਣੀ। ਹਾਲਾਂਕਿ ਭਾਈ ਅਮਰੀਕ ਸਿੰਘ ਨੇ ਅਰਦਾਸ ਵੀ ਕੀਤੀ ਅਕਾਲ ਤਖ਼ਤ 'ਤੇ ਵੀ ਜੇ ਅਕਾਲ ਤਖ਼ਤ 'ਤੇ ਅਟੈਕ ਹੁੰਦਾ ਤਾਂ ਅਸੀਂ ਸ਼ਹੀਦੀ ਪਾਵਾਂਗੇ। ਨਹੀਂ, ਅਰਦਾਸ ਭਾਈ ਅਮਰੀਕ ਸਿੰਘ ਵੱਲੋਂ ਹੋਈ ਵੀ ਫੈਡਰੇਸ਼ਨ, ਫੈਡਰੇਸ਼ਨ ਸਾਰੇ ਨਾਲ ਸੀ, ਕੈਂਪ ਲੱਗਿਆ ਸੀ ਨਾ ਜਿਹੜਾ 83 ਉਸ 'ਚ ਅਰਦਾਸ ਹੋਈ ਕਿ ਅਸੀਂ ਜੇ ਅਟੈਕ ਹੁੰਦਾ ਤਾਂ ਸ਼ਹੀਦੀ ਦੇ। ਹਾਂ, ਅਕਾਲ ਤਖ਼ਤ 'ਤੇ ਜਾ ਕੇ ਅਰਦਾਸ ਕੀਤੀ ਭਾਈ ਅਮਰੀਕ ਸਿੰਘ ਨੇ, ਸਾਰੇ ਫੈਡਰੇਸ਼ਨ ਵਾਲੇ ਮਗਰ ਗਏ ਨੇ ਉਹਨਾਂ ਦੇ। ਠੀਕ ਹੈ, ਲਾਈਨਾਂ 'ਚ ਨਾ, ਚਾਰ ਚਾਰ ਦੀਆਂ ਲਾਈਨਾਂ 'ਚ ਸਾਰੀ ਫੈਡਰੇਸ਼ਨ ਜਿਹੜੀ ਲੰਗਰ ਹਾਲ ਤੋਂ ਅਕਾਲ ਤਖ਼ਤ ਸਾਹਿਬ ਉਹਨਾਂ ਦੇ ਮਗਰ ਗਈ। ਮੈਂ ਆਪ ਉਹਨਾਂ ਦੇ ਵਿੱਚ ਸੀ, ਹਰਮਿੰਦਰ ਵੀ ਮੈਂ ਵਿੱਚ ਸੀ, ਉੱਥੇ ਉਹਨਾਂ ਨੇ ਅਰਦਾਸ ਕੀਤੀ ਵੀ ਜੇ ਇੱਥੇ ਅਟੈਕ ਹੁੰਦਾ ਅਕਾਲ ਤਖ਼ਤ 'ਤੇ ਤਾਂ ਫੈਡਰੇਸ਼ਨ ਹੈ ਜਿਹੜੀ ਉਹ ਸਿੱਧੀਆਂ ਪਾਊਗੀ, ਲੜ ਕੇ ਸਿੱਧੀਆਂ ਪਾਊਗੀ। ਠੀਕ ਹੈ, ਇਹ ਅਰਦਾਸ ਕੀਤੀ ਉਹਨਾਂ ਨੇ ਅਕਾਲ ਤਖ਼ਤ। ਉਸ ਤੋਂ ਬਾਅਦ ਫਿਰ ਭਾਈ ਅਮਰੀਕ ਸਿੰਘ ਦਾ ਵੀ ਕਲੀਅਰ ਹੋ ਗਿਆ ਸੀ, ਉਹਨਾਂ ਨੇ ਸ਼ਹੀਦ ਹੋਣਾ, ਉਹ ਵੀ ਨਹੀਂ ਨਿਕਲਣ ਲੱਗੇ। ਜਨਰਲ ਸ਼ਬੈਕ ਸਿੰਘ ਵੀ ਨਿਕਲਣ ਲੱਗੇ, ਅਤੇ ਸੰਤ ਜਰਨੈਲ ਸਿੰਘ ਦਾ ਤਾਂ ਕਲੀਅਰ ਹੀ ਸੀ, ਉਹ ਤਾਂ ਕਹਿੰਦੇ ਸ਼ਹੀਦੀ ਪਾਉਣੀ। ਬਾਬਾ ਦੀਪ ਸਿੰਘ ਨੇ ਦਮਦਮਾ ਸਾਹਿਬ ਤੋਂ ਆ ਕੇ ਸ਼ਹੀਦੀ ਪਾਈ ਹੈ, ਅਤੇ ਅਸੀਂ 14ਵੇਂ ਮੁਖੀ ਹਾਂ, ਇਹ ਕਲੀਅਰ ਸੀ। ਕਲੀਅਰ ਸੀ, ਹਾਂਜੀ। ਉਹਦੇ 'ਚ ਇੱਕ ਹੋਰ ਵੀ ਜ਼ਿਕਰ ਕਰਦੇ ਹੋ ਵੀ
ਜਦੋਂ ਤੁਸੀਂ ਨਿਕਲੇ ਹੋ ਉੱਥੋਂ ਬਾਅਦ ਵਿੱਚ, ਹਾਂਜੀ, ਤੁਸੀਂ ਕਹਿੰਦੇ ਹੋ ਕਿ ਕਿਤੇ ਨਾ ਕਿਤੇ ਤੁਸੀਂ ਉਸ ਚੀਜ਼ ਨੂੰ ਵਿਚਾਰ ਕਰਦੇ ਹੋ ਕਿ ਸ਼ਾਇਦ ਇਹਨਾਂ ਤਿੰਨਾਂ ਚੋਂ ਵੀ ਅਸੀਂ ਕਿਸੇ ਨੂੰ ਨਾਲ ਲੈ ਲੈਂਦੇ। ਤੁਸੀਂ ਭਾਈ ਅਮਰੀਕ ਸਿੰਘ ਦਾ ਖਾਸ ਕਰਕੇ ਜ਼ਿਕਰ ਕਰਦੇ ਹੋ ਕਿ ਜੇ ਉਹ ਸਾਡੇ ਨਾਲ ਆ ਜਾਂਦੇ ਜਾਂ ਅਸੀਂ ਉਹਨਾਂ ਨੂੰ ਨਾਲ ਕਨਵਿੰਸ ਕਰ ਲੈਂਦੇ ਨਾਲ ਲਿਜਾਣ ਲਈ ਉੱਥੋਂ ਬਾਹਰ ਜਾਣ ਲਈ, ਤਾਂ ਸ਼ਾਇਦ ਇਤਿਹਾਸ ਕੁਛ ਹੋਰ ਹੁੰਦਾ। ਇਹ ਵੀ ਹੋ ਸਕਦਾ ਵੀ ਅਸੀਂ ਜਦੋਂ ਉਹਨਾਂ ਨੂੰ ਅਪਰੋਚ ਕਰਨ ਜਾਂਦੇ ਤੇ ਅਸੀਂ ਵੀ ਉੱਥੇ ਸ਼ਹੀਦ ਹੋ ਜਾਂਦੇ ਰਾਹ 'ਚ। ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ, ਕਿਉਂਕਿ ਭਾਈ ਅਮਰੀਕ ਸਿੰਘ ਜਿਹੜੇ ਜਿਸ ਤਰ੍ਹਾਂ ਮੈਨੂੰ ਪਤਾ ਲੱਗੇ ਉਹਨਾਂ ਨੂੰ ਗੋਲੀ ਲੱਗੀ, ਗੋਲੀ ਲੱਗਣ ਤੋਂ ਬਾਅਦ ਫਿਰ ਉਹ ਇਸੇ ਨਿਸ਼ਾਨ ਸਾਹਿਬਾਂ ਵਾਲੇ ਪਾਸੇ ਜਿਹੜੀ ਪਿਛਲੇ ਪਾਸੇ ਡਿਉੜੀ ਉੱਥੇ ਆ ਗਏ ਸੀ ਜਦੋਂ ਉਹਨੂੰ ਗੋਲੀ ਲੱਗੀ। ਇੱਥੇ ਢੋਲ ਆ ਕੇ ਬੈਠੇ ਰਹੇ ਥੋੜ੍ਹਾ ਜਿਹਾ ਚਿਰ ਗੋਲੀ ਲੱਗਣ ਤੋਂ ਬਾਅਦ। ਅਤੇ ਗੁਰਜੀਤ ਸਿੰਘ ਮੁੰਡਾ ਹੁੰਦਾ ਸਿੱਖ ਫੈਡਰੇਸ਼ਨ ਦਾ ਪ੍ਰਧਾਨ ਫਿਰੋਜ਼ਪੁਰ ਦਾ, ਉਹਨੇ ਮਤਲਬ ਭਾਈ ਅਮਰੀਕ ਸਿੰਘ ਦੀ ਉਦੋਂ ਮਾਂ ਨੂੰ ਫੜ ਕੇ ਉਹਨੂੰ ਉੱਥੇ ਜਾਂਦਾ ਅਤੇ ਉਹ ਦੱਸਦਾ ਹੁੰਦਾ ਸੀ ਭਾਈ ਅਮਰੀਕ ਸਿੰਘ ਹੋਰੀ ਨੂੰ। ਆਖਿਰ ਦੇ ਵਿੱਚ ਜਦੋਂ ਸੰਤ ਜਰਨੈਲ ਸਿੰਘ ਨੂੰ ਵੀ ਗੋਲੀਆਂ ਲੱਗੀਆਂ ਤਾਂ ਸ਼ਹੀਦ ਹੋ ਗਏ। ਫਿਰ ਭਾਈ ਅਮਰੀਕ ਸਿੰਘ ਨੇ ਇਹ ਕਿਹਾ ਵੀ ਇਹ ਭਾਣਾ ਵਰਤ ਗਿਆ, ਸੰਤ ਵੀ ਸ਼ਹੀਦ ਹੋ ਗਏ। ਗੁਰਜੀਤ ਸਿੰਘ ਉੱਥੋਂ ਨਿਕਲ ਗਏ, ਗੁਰਜੀਤ ਸਿੰਘ ਨਿਕਲ ਗਿਆ ਇਹ ਹਰੀਹਰ ਚੋਕ। ਹਾਂ, ਹਰੀਹਰ ਚੋਕ ਦੀ ਗੱਲ ਕਰ ਰਹੇ ਜਿਹੜੇ ਬਾਅਦ ਫੈਡਰੇਸ਼ਨ ਦੇ ਪ੍ਰਧਾਨ ਬਣੇ। ਓਏ, ਅੱਛਾ, ਉਹਨਾਂ ਨੇ ਅੱਖੀ, ਉਹਨਾਂ ਨੇ ਅੱਖੀ ਵੇਖਿਆ ਭਾਈ ਅਮਰੀਕ ਸਿੰਘ ਨੂੰ ਸ਼ਹੀਦ ਹੁੰਦੇ ਤੇ ਸੰਤਾਂ ਨੂੰ, ਸੰਤਾਂ ਨੂੰ ਵੀ ਸ਼ਹੀਦ ਹੁੰਦੇ ਉਹਨਾਂ ਨੇ ਦੇਖਿਆ। ਠੀਕ ਹੈ, ਤੇ ਉਹ ਉਸ ਹਾਲਤ ਦੇ ਵਿੱਚ ਤਾਂ ਫਿਰ ਭਾਈ ਅਮਰੀਕ ਸਿੰਘ ਨੂੰ ਅਸੀਂ ਨਾਲ ਲੈ ਵੀ ਨਹੀਂ ਸਕਦੇ, ਕਿਉਂਕਿ ਜੇ ਗੋਲੀ ਲੱਗ ਗਈ ਸੀ ਉਹਨਾਂ ਨੂੰ, ਨਿਕਲਦਿਆਂ ਨੂੰ ਗੋਲੀ ਲੱਗ ਗਈ ਜਦੋਂ ਅਕਾਲ ਤਖ਼ਤ ਤੋਂ ਨਿਕਲੇ ਉਦੋਂ ਗੋਲੀ ਲੱਗ ਗਈ ਸੀ। ਉਹ ਪਰ ਜੇ ਅਸੀਂ ਪਹਿਲਾਂ ਮਤਲਬ ਸੋਚਦੇ ਇਹ ਗੱਲ ਜਾਂ ਪਹਿਲਾਂ ਸਾਡੇ ਦਿਮਾਗ 'ਚ ਆਉਂਦੀ ਵੀ ਇਹ ਭਾਣਾ ਵਾਪਰਨਾ ਅਤੇ ਸੰਤਾਂ ਨੂੰ ਕਹਿੰਦੇ ਜਾਂ ਭਾਈ ਅਮਰੀਕ, ਪਰ ਉਹ ਮੈਂ ਵੇਖਿਆ ਵੀ ਜਿਹੜੀਆਂ ਜੰਗਾਂ ਹੁੰਦੀਆਂ ਨੇ ਇਹਨਾਂ ਦੇ ਵਿੱਚ ਕੋਈ ਬੜੀ ਮਿਸਟੀਰੀਅਸ ਕੋਈ ਇਨਵਿਜੀਬਲ ਫੋਰਸਿਸ ਹੁੰਦੀਆਂ ਜਿਹੜੀਆਂ ਕੰਮ ਕਰ ਰਹੀਆਂ ਹੁੰਦੀਆਂ। ਉਹ ਇਨਵਿਜੀਬਲ ਫੋਰਸਿਸ ਨੇ ਜਿਹੜੀਆਂ ਉਹ ਆਪਦੇ ਢੰਗ ਨਾਲ ਤੁਰਿਆ ਜਾਂਦੀਆਂ ਨੇ, ਜਿਸ ਤਰ੍ਹਾਂ ਸਾਨੂੰ ਫੋਰਸਿਸ ਨੇ ਉੱਥੋਂ ਕੱਢਿਆ, ਨਹੀਂ ਤਾਂ ਅਸੀਂ ਕਿੱਥੋਂ ਤੋਂ ਨਿਕਲ ਸਕਦੇ ਸੀ। ਉਹ ਹਾਲਾਤ ਇਸ ਤਰ੍ਹਾਂ ਦੇ ਬਣ ਕੇ ਗਏ, ਇਸ ਤਰ੍ਹਾਂ ਦੇ ਬਣਦੇ ਗਏ, ਗਾਂ ਦੀ ਗਾਂ ਅਸੀਂ ਤੁਰੇ ਗਏ ਅਤੇ ਅਸੀਂ ਕਲਕੱਤੇ ਪਹੁੰਚ ਗਏ। ਇਸ ਤਰ੍ਹਾਂ ਤੁਹਾਨੂੰ ਵੈਸੇ ਪਹਿਲਾਂ ਮਤਲਬ ਉਸ ਜੂਨ ਦੇ 1 ਜੂਨ ਤੋਂ ਪਹਿਲਾਂ ਤੁਹਾਨੂੰ ਸੀ ਇਹ ਕਿ ਇਸ ਤਰ੍ਹਾਂ ਦਾ ਅਟੈਕ ਹੋਏਗਾ ਫੌਜ ਵੱਲੋਂ ਜਾਂ ਹਿੰਦੁਸਤਾਨ? ਆਮ ਗੱਲਾਂ ਇਹ ਚੱਲਦੀਆਂ ਸੀ ਦਰਬਾਰ ਸਾਹਿਬ ਵੀ ਅਟੈਕ ਹੋਏਗਾ, ਪਰ ਅਸੀਂ ਕਿਉਂਕਿ ਯੂਨੀਵਰਸਿਟੀ 'ਚੋਂ ਗਏ ਸੀ ਸਾਰੇ, ਸਾਨੂੰ ਇਹ ਸੀ ਗਿਆਨੀ ਜੈਲ ਸਿੰਘ ਪ੍ਰੈਜੀਡੈਂਟ ਇੰਡੀਆ ਦਾ, ਇੰਨੇ ਵੱਡੇ ਜਰਨੈਲ ਨੇ, ਇੰਨੀਆਂ ਅਸੀਂ ਲੜਾਈਆਂ ਜਿੱਤ ਕੇ ਦਿੱਤੀਆਂ ਨੇ ਹਿੰਦੁਸਤਾਨ ਦੀ ਸਰਕਾਰ ਨੂੰ, ਅਤੇ ਇੰਨੀ ਵੱਡੀ ਗਲਤੀ ਨਹੀਂ ਕਰਨ ਲੱਗੇ ਵੀ ਇਹ ਮਤਲਬ ਅਟੈਕ ਕਰਨ ਦਰਬਾਰ ਸਾਹਿਬ 'ਤੇ। ਲੇਕਿਨ ਸੰਤ ਜਰਨੈਲ ਸਿੰਘ ਅਤੇ ਜਨਰਲ ਸੁਬੇਗ ਸਿੰਘ ਅਤੇ ਭਾਈ ਅਮਰੀਕ ਸਿੰਘ ਇਹਨਾਂ ਨੂੰ ਸੀ ਨੌਲੇਜ ਮਾੜੀ ਮੋਟੀ, ਸ਼ਾਇਦ ਇਹਨਾਂ ਦੇ ਲਿੰਕ ਵੀ ਹੈਗੇ ਸੀ ਕਿਉਂਕਿ ਜਨਰਲ ਜੁਨਰਲ ਜਿਹੜੇ ਰਿਟਾਇਰ ਜਨਰਲ ਸੀ ਉਹ ਸਾਰੇ ਇਹਨਾਂ ਨੂੰ ਮਿਲਦੇ ਰਹਿੰਦੇ ਸੀ। ਫਿਰ ਰਿਟਾਇਰ ਜਨਰਲ ਨੇ ਜਿਹੜੇ ਉਹ ਜਿਹੜੇ ਉਸ ਵੇਲੇ ਜਨਰਲ ਕੰਮ ਕਰ ਰਹੇ ਸੀ ਉਹਨਾਂ ਨਾਲ ਉਹਨਾਂ ਦੇ ਲਿੰਕ ਹੁੰਦੇ ਹੀ ਨੇ, ਅਤੇ ਉਹਨਾਂ ਨੂੰ ਪਤਾ ਹੋਣਾ ਵੀ ਇਹ ਮਤਲਬ ਅਟੈਕ ਹੋਣਾ ਹੀ ਹੋਣਾ। ਇਸ ਤਰ੍ਹਾਂ ਦੀ ਗੱਲ ਵੈਸੇ ਉਹਨਾਂ ਦੇ ਦਿਮਾਗ 'ਚ, ਸਾਡੇ ਦਿਮਾਗ 'ਚ ਨਹੀਂ ਸੀ ਵੀ ਅਟੈਕ ਹੋਊਗਾ। ਅੱਛਾ, ਫੈਡਰੇਸ਼ਨ ਦਾ ਇੱਕ ਹਿੱਸਾ ਜਿਹੜਾ ਹੁੰਦਾ ਮਤਲਬ ਕਿ ਕਾਫੀ ਵੱਡਾ ਹਿੱਸਾ, ਜਿਹੜੇ ਤੁਹਾਡੇ ਜਿਨ੍ਹਾਂ ਵਿੱਚ ਹਰਮਿੰਦਰ ਸਿੰਘ ਸੰਧੂ ਅਤੇ ਹੋਰ ਵੀ ਲੀਡਰ, ਇਹਨਾਂ ਦੀ ਉਸ ਟਾਈਮ ਜਿਹੜੀ ਮੋਰਚਾਬੰਦੀ ਹੁੰਦੀ ਹੈ ਉਹਦੀ ਡਿਊਟੀ ਰਹਿੰਦੀ ਆ ਅਕਾਲ ਰੈਸਟ ਹਾਊਸ ਜਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਕੋਲ, ਅਤੇ ਤੁਹਾਡੀ ਇੱਧਰ ਰਹਿੰਦੀ ਹੈ। ਹਾਂਜੀ ਹਾਂਜੀ। ਅਤੇ ਇਹਦੇ ਇਸ ਮੋਰਚਾਬੰਦੀ ਦੀ ਜਿਹੜੀ ਕਹਿ ਲਓ ਪਲੈਨਿੰਗ ਸੀ ਇਹ ਕਿਸ ਦੀ ਸੀ, ਵੀ ਕਿਹਦੀ ਡਿਊਟੀ ਕਿੱਥੇ ਹੋਏਗੀ? ਇਹ ਜ਼ਿਆਦਾਤਰ ਜਨਰਲ ਸੁਵੇਗ ਸਿੰਘ ਸੀ ਇਸ ਪਾਸੇ ਤਾਂ, ਰਾਮਦਾਸ ਰਾਮ ਵਾਲੇ ਪਾਸੇ ਅਤੇ ਅਕਾਲ ਰੈਸਟ ਹਾਊਸ ਵਾਲੇ ਪਾਸੇ, ਕਿਉਂਕਿ ਉਹ ਰਹਿੰਦੇ ਵੀ ਇੱਥੇ ਹੀ ਸਨ ਜਨਰਲ ਸਾਹਿਬ, ਅਤੇ ਬੱਬਰ ਖਾਲਸਾ ਸੀ ਜਿਹੜਾ ਉਹਨਾਂ ਦੇ ਵੀ ਗੁਰੂ ਨਾਨਕ ਨਿਵਾਸਤੇ ਸੀ ਹੈੱਡਕੁਆਟਰ ਜਾਂ ਬਾਬਾ ਟਲ 'ਤੇ, ਇਹ ਪਾਸਾ ਸਿਰਾ ਇੱਧਰ ਫੈਡਰੇਸ਼ਨ ਵਾਲੇ ਬੰਦੇ ਸੀ ਜਾਂ ਬੱਬਰ ਖਾਲਸਾ ਦੇ ਬੰਦੇ ਸੀ,
ਉਹ ਜਰਨੈਲ ਸਿੰਘ ਨੇ ਸਰ ਜਰਨੈਲ ਸਾਹਿਬ ਨੇ ਸਾਰਿਆਂ ਨੂੰ ਦੱਸ ਕੇ ਅਤੇ ਜਿਹੜੀ ਪਾਣੀ ਵਾਲੀ ਟੈਂਕੀ ਹੈ ਉਹ 'ਤੇ ਕੁਛ ਸਿੰਘ ਚਲੇ ਗਏ, ਕੁਛ ਬਿਲਡਿੰਗਾਂ 'ਤੇ ਚਲੇ ਗਏ, ਬਿਲਡਿੰਗਾਂ ਦੇ ਉੱਪਰ ਗੁਰੂ ਨਾਨਕ ਨਿਵਾਸ ਦੇ ਉੱਪਰ ਵੀ ਮੋਰਚੇ ਬਣਾ ਲਏ, ਗੁਰੂ ਰਾਮਦਾਸ ਸਰਾਂ ਵਾਲੇ ਪਾਸੇ ਵੀ ਉੱਪਰ ਮੋਰਚੇ ਬਣਾ ਲਏ ਉਹਨਾਂ ਦੇ ਇੰਟੀਮੇਂਟ ਹੈ। ਇਹ ਤਾਂ ਪਲੈਨਿੰਗ ਸੀ ਸਾਰੀ ਇਹਨਾਂ ਦੀ, ਬੱਬਰ ਖਾਲਸਾ ਅਤੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਇਸ ਪਾਸੇ ਦਾ। ਇਸ ਪਾਸੇ ਤੋਂ ਅੱਗੇ ਤੁਰੀਏ ਤਾਂ ਅੱਗੇ ਰੈਫਰੈਂਸ ਲਾਇਬ੍ਰੇਰੀ ਆਉਂਦੀ ਸੀ, ਰੈਫਰੈਂਸ ਲਾਇਬ੍ਰੇਰੀ ਤੱਕ ਪਹੁੰਚਦੇ ਪਹੁੰਚਦੇ ਵੀ ਤਿੰਨ ਚਾਰ ਮੋਰਚੇ ਸਨ। ਇੱਕ ਪੀ ਟੀ ਦਾ ਮੋਰਚਾ ਸੀ, ਉਹ ਫੈਡਰੇਸ਼ਨ ਦਾ ਹੀ ਸਿੰਘ ਸੀ। ਉਸ ਤੋਂ ਬਾਅਦ ਫਿਰ ਜਿਹੜੀ ਰੈਫਰੈਂਸ ਲਾਇਬ੍ਰੇਰੀ, ਇੱਥੇ ਬੜਾ ਵੱਡਾ ਮੋਰਚਾ ਸੀ। ਇਸ ਤੋਂ ਅੱਗੇ ਤੁਰੀਏ ਜਿੱਥੇ ਪ੍ਰਸ਼ਾਦ ਮਿਲਦਾ, ਇੱਥੇ ਵੀ ਦੋ ਤਿੰਨ ਮੋਰਚੇ ਸਨ। ਇਹਨਾਂ ਪਿੱਛੇ ਜਿਹੜੀਆਂ ਬਿਲਡਿੰਗ ਸੀ ਉਹ ਖਾਲੀ ਸੀ, ਇਸ ਵਾਸਤੇ ਉਹਨਾਂ ਬਿਲਡਿੰਗਸ ਦੇ ਵਿੱਚ ਹੀ ਮਤਲਬ ਮੋਰਚੇ ਬਣੇ ਹੋਏ ਸੀ। ਪਿੱਛੇ ਰੈਫਰੈਂਸ ਲਾਇਬ੍ਰੇਰੀ ਦੇ ਪਿੱਛੇ ਵੀ ਮੋਰਚੇ ਸਨ, ਅਤੇ ਇੱਧਰ ਲੰਗਰ ਜਿਹੜਾ ਪ੍ਰਸ਼ਾਦ ਵਾਲੀ ਜਿਹੜੀ ਬਿਲਡਿੰਗ ਇਹਦੇ ਪਿੱਛੇ ਵੀ, ਕਈ ਜਿਹੜੇ ਮਤਲਬ ਸਿੰਘ ਸਾਹਿਬ ਸਨ ਉਹ ਇਹਨਾਂ ਬਿਲਡਿੰਗਾਂ ਦੇ ਵਿੱਚ ਪਿੱਛੇ ਬੜੀਆਂ ਬਿਲਡਿੰਗਾਂ 'ਚ ਰਹਿੰਦੇ ਸੀ। ਉੱਥੇ ਸਿੰਘਾਂ ਨੇ ਕਾਫੀ ਮਤਲਬ ਮੋਰਚੇ ਬਣਾ ਲਏ ਸੀ ਇਨ ਦੀ ਮੀਨ ਟਾਈਮ। ਅਤੇ ਲੜਾਈ ਬੜੀ ਗਹਿਗਤ ਹੋਈ ਜੀ, 4-5 ਤਰੀਕ ਦੀ ਰਾਤ ਨੂੰ, ਕਿ ਫੌਜ ਦਾ ਪਤਾ ਨਹੀਂ ਕਿੰਨਾ ਨੁਕਸਾਨ ਹੋਇਆ ਹੈ, ਤੁਹਾਨੂੰ ਆਉਣ ਵਾਲਾ ਸਮਾਂ ਦੱਸੂਗਾ ਜਿਹੜੇ ਹਿਸਾਬ ਨਾਲ ਸਿੰਘ ਲੜੇ ਨੇ। ਅਤੇ ਜਿਹੜੇ ਹਿਸਾਬ ਨਾਲ ਆ ਕੇ ਜਦੋਂ ਬੀ ਡੀ ਪਾਂਡਾ ਜਿਹੜਾ ਗਵਰਨਰ ਸੀ ਇੱਥੇ, ਉਹਨੂੰ ਜਦੋਂ ਆ ਕੇ ਲੈਫਟੀਨੈਂਟ ਜਨਰਲ ਦਿਆਲ ਅਤੇ ਲੈਫਟੀਨੈਂਟ ਜਨਰਲ ਸੁੰਦਰ ਜੀ ਇਹ ਦੋਵੇਂ ਮਿਲਣ ਆਏ ਨੇ ਹੁਣ ਬੀ ਡੀ ਪਾਂਡੇ ਨੂੰ, ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਮੇਰੇ ਖਿਆਲ 9-10 ਤਰੀਕ ਨੂੰ ਆਏ ਨੇ ਮਿਲ। ਉਹ ਕਿਤਾਬ ਜਿਹੜੀ ਬੀ ਡੀ ਪਾਂਡੇ ਨੇ ਲਿਖਿਆ ਨਾ, ਉਹਦੇ ਵਿੱਚ ਉਹਨੇ ਜ਼ਿਕਰ ਕੀਤਾ ਹਿੰਦੀ ਸਰਵਿਸ ਆਫ ਫ੍ਰੀ। ਹਾਂ, ਹਿੰਦੀ ਸਰਵਿਸ। ਉਹਨਾਂ ਨੇ ਕਿਹਾ ਵੀ ਸਲਿਊਟ ਦੀ ਮਿਲੀਟੈਂਟਸ, ਉਹਨਾਂ ਨੇ ਸਲਿਊਟ ਕੀਤਾ ਗਵਰਨਰ ਵੀ ਸਲਿਊਟ ਦੀ ਮਿਲੀਟੈਂਟਸ। ਜਿਹੜੇ ਹਿਸਾਬ ਨਾਲ ਮਤਲਬ ਫੌਜ ਨੇ ਕਦੇ ਇਹੋ ਜਿਹੀ ਲੜਾਈ ਦੇਖੀ ਨਹੀਂ ਵੀ ਇੱਕ ਪਾਸੇ 100 ਬੰਦਾ ਹੋਏ ਲੜਨ ਵਾਲਾ, ਇੱਕ ਪਾਸੇ ਸਾਰੇ ਹਿੰਦੁਸਤਾਨ ਦੀ ਫੌਜ ਹੋਵੇ ਅਤੇ ਉਦੋਂ ਟੈਂਕ ਹੋਣ ਅਤੇ ਤੋਪਾਂ ਹੋਣ ਅਤੇ ਉਹਨਾਂ ਨਾਲ 3 ਦਿਨ ਲੜ ਜਾਣ, ਇਹ ਮਤਲਬ ਮੰਨਣ 'ਚ ਗੱਲ ਆਉਂਦੀ ਹੀ ਨਹੀਂ। ਦਿਸ ਇਜ਼ ਮਤਲਬ ਲਾਈਕ ਮਿਰੇਕਲ, ਮਿਰੇਕਲ ਵੀ ਜਿਹੜੀ ਸਿੱਖੀ ਸਪਿਰਿਟ ਹੈ ਜਿਹੜੀ ਅਸਲੀ। ਪ੍ਰੋਫੈਸਰ ਪੂਰਨ ਸਿੰਘ ਨੂੰ ਪੜ੍ਹੋ ਨਾ ਤੁਸੀਂ, 10 ਮਾਸਟਰਸ ਸਪਿਰਿਟ ਬੋਰਨ ਪੀਪਲ, ਉਹਦੇ ਵਿੱਚ ਮੈਂ ਸਾਰਾ ਕੁਛ ਇਨਵਿਜੁਅਲ ਫੋਰਸਿਸ ਨੇ ਉਹ ਕਿਵੇਂ ਕੰਮ ਕਰਦੀਆਂ ਨੇ, ਉਹ ਉਹਨਾਂ ਪ੍ਰੋਫੈਸਰ ਪੂਰਨ ਸਿੰਘ, ਭਾਈ ਵੀਰ ਸਿੰਘ ਇਹ ਸਾਰਾ ਕੁਛ ਦੱਸਦੇ ਨੇ। ਤੁਸੀਂ ਕਿਤਾਬ 'ਚ 2 ਥਾਵਾਂ 'ਤੇ ਉਹ ਵੀ ਜ਼ਿਕਰ ਕਰਦੇ ਹੋ ਕਿ 2 ਨਿਹੰਗਾਂ ਦਾ ਕਰਦੇ ਹੋ, ਵੀ ਇੱਕ ਨਿਹੰਗ ਬੜੀ ਬੇਪਰਵਾਹੀ ਨਾਲ ਚੰਡੀ ਵਾਰ ਪੜੀ ਜਾਂਦਾ ਸੀ, ਪੜ ਰਿਹਾ ਸੀ ਉਧਰੋਂ ਗੋਲੀਆਂ ਸਾਰੇ, ਇੱਕ ਹੋਰ ਦਾ ਵੀ ਕਰਦੇ ਹੋ ਜੰਗੀ ਪੈਂਤੜਾ ਉਹਨੇ ਲਿਆ, ਉਹ ਇੱਧਰ ਲੰਗਰ ਹਾਲ ਵਾਲੇ ਪਾਸੇ ਉਹ ਨਿਹੰਗ ਸਿੰਘ, ਪਤਾ ਨਹੀਂ ਨਿਹੰਗ ਸਿੰਘ ਤਾਂ ਹੁੰਦੇ ਹੀ ਨੇ ਉੱਥੇ ਰਾਮਦਾਸ ਸਰਾਂ 'ਚ ਹੋਣਗੇ, ਅਤੇ ਚੰਡੀ ਵਾਰ ਜਿਹੜੀ ਉਹ ਪੜੀ ਜਾਂਦਾ ਸੀ ਨਿਸ਼ਾਨ ਸਾਹਿਬਾਂ ਦੇ ਕੋਲ, ਬੇਪਰਵਾਹੀ ਸੀ ਬੜੀ ਉਹਦੀ। ਅਤੇ ਕੁਛ ਬੰਦੇ ਨੇ ਜਿਹੜੇ ਲੰਗਰ ਵੀ ਲੈ ਕੇ ਆਏ ਨੇ ਬਿਲਡਿੰਗਾਂ ਤੋਂ, ਬੜੀਆਂ ਭੀੜੀਆਂ ਭੀੜੀਆਂ ਬਿਲਡਿੰਗਾਂ, ਉਹ ਤਾਂ ਕੰਜੈਸਟਡ ਜਿਹਾ ਏਰੀਆ ਸਾਰਾ ਹੈ, ਅਤੇ ਲੋਕ ਆਪਦੇ ਘਰੋਂ ਹੀ ਰੋਟੀਆਂ ਰਾਟੀਆਂ ਪਕਾ ਕੇ ਲੈ ਕੇ ਆਏ ਨੇ, ਸਾਨੂੰ ਵੀ ਇੱਕ ਰੋਟੀ ਮਿਲੀ ਉਹਨਾਂ 'ਚੋਂ, ਅਸੀਂ ਦੋਵਾਂ ਤਿੰਨਾਂ ਨੇ ਉਹ ਮਤਲਬ ਇੱਕ ਰੋਟੀ ਖਾਧੀ। ਅਤੇ ਉੱਥੇ ਕੋਈ ਇੱਕ ਆਪਣਾ ਫਸਟ ਏਡ ਬੋਕਸ ਵੀ ਲਈ ਫਿਰਦਾ ਸੀ ਬੰਦਾ, ਫਸਟ ਏਡ ਵੀ ਦੇਈ ਜਾਂਦਾ ਸੀ, ਕੋਈ ਪਤਾ ਨਹੀਂ ਸੀ ਲੱਗਦਾ ਵੀ ਕੀ ਹੋ ਰਿਹਾ, ਕੋਈ ਅਜੀਬ ਹੀ ਗੱਲ ਸੀ। ਸੰਤਾਂ ਨੂੰ ਆਖਰੀ ਟਾਈਮ ਤੁਸੀਂ ਕਿਸ ਸੰਤਾਂ ਨੂੰ 5 ਦੀ ਸ਼ਾਮ ਕਦੋਂ ਮਿਲਦੇ? 5 ਦੀ ਸ਼ਾਮ ਨੂੰ ਮੈਂ ਆਖਰੀ ਮਿਲਿਆ ਉਹਨਾਂ ਨੂੰ, 5 ਜੂਨ ਸ਼ਾਮ ਕਿਤੇ ਕਾਲ ਭੋਰੇ 'ਚ ਨਹੀਂ, ਭੋਰੇ ਤੋਂ ਬਾਹਰ ਆਏ ਸੀ ਉਹ। ਅੱਛਾ, ਪੌੜੀਆਂ ਚੜ੍ਹ ਕੇ ਨਾ ਜਿਹੜੀ ਲਾਸਟ ਪੌੜੀ ਸੀ ਉੱਥੇ ਖੜੇ ਸੀ ਉਹ, ਭੋਰੇ ਤੋਂ ਉੱਪਰ ਆ ਗਏ, ਤੇ ਚਰਨਜੀਤ ਤਲਵੰਡੀ ਜਿਹੜਾ ਉੱਥੇ ਖੜਾ ਸੀ ਉਹਨਾਂ ਕੋਲ SLR ਲੈ ਕੇ, ਮਤਲਬ ਕਿਸੇ ਬਾਡੀ ਗਾਰਡ। ਮੈਂ ਬਾਹਰੋਂ ਆਇਆ ਜਦੋਂ ਇੰਦਰਜੀਤ ਬਾਗੀ ਬੀਬੀ ਅਮਰਜੀਤ ਨੂੰ ਲੈਣ ਆਇਆ, ਬੀਬੀ ਅਮਰਜੀਤ ਕੌਰ ਨੂੰ ਇੱਧਰ ਟੋੜੇ ਅਤੇ ਲੌਂਗੋਵਾਲ ਕੋਲ, ਕਿਉਂਕਿ ਬੀਬੀ ਅਮਰਜੀਤ ਕੌਰ ਨੂੰ ਉਹਨਾਂ ਨੇ ਬੁਲਾਉਣਾ ਹੀ ਸੀ, ਕਿਉਂਕਿ ਬੱਬਰ ਖਾਲਸਾ ਨਾਲ ਉਹਨਾਂ ਦਾ ਲਿੰਕ ਸੀ ਅਕਾਲੀਆਂ ਦਾ, ਅਤੇ ਉਹ ਹੈੱਡ ਸੀ ਉਹਨਾਂ ਦੀ, ਉਹ ਲੈ ਕੇ ਆਇਆ। ਫਿਰ ਇੰਦਰਜੀਤ ਨੇ ਕਿਤੇ ਕਿਹਾ ਪ੍ਰੋਫੈਸਰ ਧਾਲੀਵਾਲ ਨੂੰ, ਸੰਤਾਂ ਨੇ ਐਡੀ ਵੱਡੀ ਰਜਾਈ ਲੜਾਈ ਸ਼ੁਰੂ ਕਰ ਲਈ ਅਤੇ ਸਾਡੇ ਕੋਲ ਤਾਂ ਹਥਿਆਰ ਕੋਈ ਨਹੀਂ, ਅਸੀਂ ਕਾਹਦੇ ਨਾਲ ਲੜਾਂਗੇ, ਇਹ ਕਿਹਾ ਉਹਨਾਂ ਨੇ। ਅੱਛਾ, ਪ੍ਰੋਫੈਸਰ ਧਾਲੀਵਾਲ ਨੂੰ, ਅਤੇ ਪ੍ਰੋਫੈਸਰ ਧਾਲੀਵਾਲ ਮੈਨੂੰ ਕਹਿਣ ਲੱਗਾ ਵੀ ਇਹਨੂੰ
ਕੁਛ ਸੰਤਾਂ ਨੂੰ ਕਹਿ ਕੇ ਕੋਈ ਹਥਿਆਰ ਦਵਾ ਦਈਏ, ਕਹਿੰਦੇ ਸਾਡੇ ਕੋਲ ਹਥਿਆਰ ਕੋਈ ਨਹੀਂ ਤੇ ਤੁਸੀਂ ਜਾਓ ਉੱਪਰ। ਤੇ ਮੈਂ ਕਿਹਾ ਚਲੋ ਮੈਂ ਚਲੇ ਜਾਣਾ। ਉਹ ਮੇਰੀ ਲਾਸਟ ਮਤਲਬ ਵਿਜ਼ਿਟ ਸੀ ਸੰਤਾਂ ਨੂੰ ਮਿਲਣ ਦੀ। ਤੇ ਮੈਂ ਜਾਣਾ ਭੋਰੇ 'ਚ ਸੀ, ਜਦੋਂ ਭੋਰੇ 'ਚ ਉਹ ਬਾਹਰ ਹੀ ਖੜੇ ਸੀ ਪੌੜੀਆਂ 'ਚ, ਤੇ ਮੈਂ ਫਤਿਹ ਬੁਲਾ ਕੇ ਚਰਨਜੀਤ ਤਲਵੰਡੀ ਖੜਾ ਸੀ ਉੱਥੇ। ਤੇ ਸੰਤਾਂ ਨੂੰ ਮੈਂ ਕਿਹਾ ਵੀ ਇੰਦਰਜੀਤ ਬਾਗੀ ਜਿਹੜਾ ਉਹ ਇਸ ਤਰ੍ਹਾਂ ਹਥਿਆਰ ਮੰਗਦਾ, ਤੇ ਮੈਨੂੰ ਪੂਰਾ ਸਤਾਲੀਆ ਨੇ ਭੇਜਿਆ। ਉਹ ਕਹਿਣ ਲੱਗੇ ਤੁਸੀਂ ਸਾਹਮਣੇ, ਭਾਈ ਅਮਰੀਕ ਸਿੰਘ ਸਾਹਮਣੇ ਬੈਠੇ ਸੀ, ਉਹ ਕਹਿਣ ਲੱਗੇ ਤੁਸੀਂ ਉਹਨਾਂ ਨੂੰ ਮਿਲ ਲਓ ਤੇ ਉਹਨਾਂ ਨੂੰ ਕਹਿ ਦਿਓ। ਭਾਈ ਅਮਰੀਕ ਸਿੰਘ ਨੂੰ ਮੈਂ ਕਿਹਾ ਤੇ ਉਹ ਕਹਿੰਦੇ ਕਿ ਜਰਨੈਲ ਸਾਹਿਬ ਕਿੱਥੇ ਨੇ, ਕਿਉਂਕਿ ਸ਼ਾਇਦ ਹਥਿਆਰਾਂ ਦੀ ਜਿਹੜੀ ਉਹ ਕਮਾਂਡ ਉਹ ਜਰਨੈਲ ਸਾਹਿਬ ਕੋਲ ਹੋਵੇ। ਹਾਂ, ਮੈਂ ਕਿਹਾ ਜੀ ਉਹ ਤਾਂ ਥੱਲੇ ਖੜੇ ਨੇ। ਉਹ ਕਹਿੰਦੇ ਕਿ ਉਹਨਾਂ ਨੂੰ ਉੱਪਰ ਭੇਜ ਦਿਓ ਫਿਰ। ਉਹ ਮੈਂ ਆ ਕੇ ਥੱਲੇ ਸੁਨੇਹਾ ਦਿੱਤਾ, ਜਰਨੈਲ ਸਾਹਿਬ ਉੱਪਰ ਚਲੇ ਗਏ। ਚਰਨਜੀਤ ਤਲਵੰਡੀ ਨੇ ਉਦੋਂ ਮੈਨੂੰ ਕਿਹਾ ਮੈਂ ਤੁਹਾਡੇ ਮੋਰਚੇ 'ਤੇ ਆ ਜਾਵਾਂ। ਅੱਛਾ। ਉਦੋਂ 5 ਤਰੀਕ ਸ਼ਾਮ ਨੂੰ। ਅੱਛਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਸਾਡੇ ਮੋਰਚੇ 'ਤੇ ਆ ਜਾਓ। ਉਹ ਇਨ ਦੀ ਮੀਨ ਟਾਈਮ ਚਰਨਜੀਤ ਤਲਵੰਡੀ ਜਿਹੜਾ ਆਪਦੀ SLR ਕਿਸੇ ਨੂੰ ਫੜਾ ਕੇ ਥੋਮਸਨ ਗਨ ਲੈ ਕੇ ਸਾਡੇ ਮੋਰਚੇ 'ਤੇ ਆ ਗਿਆ। ਅਤੇ ਜਿਹੜਾ ਮੇਰੇ ਮੋਰਚੇ 'ਤੇ ਉਹ ਫੈਡਰੇਸ਼ਨ ਦਾ ਜਿਹੜਾ ਬੰਦਾ ਸੀ, ਉਹ ਜਿਹੜਾ ਜਦੋਂ ਤੁਸੀਂ ਨਾਂ ਲੈਂਦੇ ਸ਼ਹਿਦਪੁਰ, ਉਹ ਮੈਨੂੰ ਕਹਿਣ ਲੱਗਾ ਜੀ ਮੈਂ ਰਹਿਰਾਸ ਸੁਣਾ। ਅੱਛਾ। ਉਹ ਜਿਹੜੇ ਉਹਦੇ ਕੋਲ ਹਥਿਆਰ ਫੜੇ ਸੀ ਉਹ ਮੈਨੂੰ ਫੜਾ ਗਿਆ ਅਤੇ ਕਹਿਣ ਲੱਗਾ ਜੀ ਮੈਂ ਰਹਿਰਾਸ ਸੁਣਾ। ਅਤੇ ਮੈਨੂੰ ਐਂ ਲੱਗਿਆ ਵੀ ਜਿਵੇਂ ਇਹ ਡਰ ਗਿਆ, ਇਹ ਜਾਊਗਾ ਹੁਣ ਦੁਬਾਰਾ ਨਹੀਂ ਵਾਪਸ ਆਉਂਦਾ। ਅੱਛਾ। ਉਹ ਆਇਆ ਵੀ ਨਹੀਂ। ਅੱਛਾ। ਤੇ ਉਹ ਚਰਨਜੀਤ ਤਲਵੰਡੀ ਉਹ ਦਿੱਤਾ ਤਿਆ ਗਿਆ, ਰਿਪਲੇਸ ਉਹਨੇ ਕੀਤਾ ਚਰਨਜੀਤ ਤਲਵੰਡੀ ਨੇ। ਅੱਛਾ। ਉਹ ਸਾਰਾ ਜਿਹੜਾ ਸਾਰਾ ਉੱਥੋਂ ਨਿਕਲਣ ਦਾ ਸਿਹਰਾ ਹੈ ਨਾ, ਜਿਹੜਾ ਕਲਕੱਤੇ ਤੱਕ ਪਹੁੰਚਣ ਦਾ, ਉਹ ਸਾਰਾ ਚਰਨਜੀਤ ਤਲਵੰਡੀ ਨੂੰ ਜਾਂਦਾ। ਨਹੀਂ ਤਾਂ ਮੈਂ ਵੀ ਫੜੇ ਜਾਣਾ ਸੀ, ਸ਼ਹੀਦ ਹੋ ਜਾਣਾ ਸੀ। ਅੱਛਾ। ਇਹ ਆਈਡੀਆ ਮੇਰਾ ਸੀ ਵੀ ਆਪਾਂ ਇੱਥੋਂ ਨਿਕਲ ਚੱਲੀਏ ਜੇ ਹੋ ਸਕਦਾ ਤਾਂ। ਪਰ ਤੁਹਾਨੂੰ ਕੱਢਣ 'ਚ ਜਾਂ ਕੱਢਣ 'ਚ ਉਹਦਾ ਸਾਰੀ ਪਲੈਨਿੰਗ ਉਹਦੀ ਸੀ, ਸਾਰਾ ਉਹਦਾ ਕੰਮ ਸੀ। ਈਵਨ ਧਾਲੀਵਾਲ ਵੀ ਵਿਚਾਰਾ ਸਿੱਧਾ ਜਿਹਾ ਸੀ, ਧਾਲੀਵਾਲ ਵੀ ਕਹਿੰਦਾ ਸੀ ਜੇ ਦੇਖ ਲਓ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ। ਅਤੇ ਧਾਲੀਵਾਲ ਦੇ ਰਿਸ਼ਤੇਦਾਰ ਸੀ ਉੱਥੇ ਧਰਮਪੁਰਾ ਬਾਜ਼ਾਰ 'ਚ ਰਹਿੰਦੇ, ਉਹਦੀ ਵਾਈਫ ਵੀ ਉੱਥੇ ਆਈ ਹੋਈ ਸੀ। ਅਤੇ ਉੱਥੇ ਅਸੀਂ ਬੜੀ ਆਸਾਨੀ ਨਾਲ ਜਿਸ ਤਰ੍ਹਾਂ ਇਹਦੇ 'ਚ ਲਿਖਿਆ ਨਿਕਲ ਕੇ ਉਹਦੇ ਕੋਲ ਚਲੇ ਗਏ। 9 ਤਰੀਕ ਤੱਕ ਉੱਥੇ ਰਹੇ, ਫਿਰ 9 ਨੂੰ ਫਿਰ ਦੁਬਾਰਾ ਕਰਤੂ ਖੁੱਲ੍ਹੇ।